जस टीवी देख रहे हो तुसी, मैं केपी सिंह तुहाडा स्वागत करना। पंजाब दे कैबिनेट मंत्री नवजोत सिंह सिद्धू लगातार बादल परिवार ते हमले बोल रहे हैं, ते ए हमला बोलन दी वजह जिहड़ी उह लगातार इक्को ही है, बेअदबी कांड ते इस दे नाल नाल गोली कांड। इन्हां ते सिद्धू लगातार बादल परिवार ते तिखे हमले करते पए आ। हुण वी इक प्रैस कॉन्फ्रेंस की, प्रैस कॉन्फ्रेंस करके कोटकपुरा दी सी सी टी वी फुटेज जारी की। कोटकपुरा चौंक दे विच इह दावा कीता गया कि सी सी टी वी फुटेज है, ते उस फुटेज दे विच हुक्म दिते गए सीगे, हुक्म है जिहड़े उहदे होम मिनिस्टर वालों दिते गए सी, गृह मंत्री वालों दिते गए सी, उहदे मुख्यमंत्री वालों दिते गए सीगे। ये नवजोत सिंह सिद्धू दा इल्जाम है। तो जिहड़ी एस आई टी का गठन करना, एस आई टी दे गठन तो पहला पहला एफ आई आर होनी चाहिए है। सिद्धू ने मंगी एफ आई आर, तो असी इक्को सवाल पूछ रहे हैं, की करेगी सरकार? सिद्धू वर्सस बादल, आज बहस क्यों कर रहे हैं? बहस इसी कर रहे क्योंकि नवजोत सिंह सिद्धू लगातार हमले कर रहे हैं, तो यहाँ हमले के विचाले नवजोत सिंह सिद्धू ने कोटपुरा गोलीकांड की सीसीटीवी फुटेज जारी की है। सिद्धू का दावा 14 अक्टूबर 2015 की कोटपुरा चौंक की यह फुटेज है। सिख संगत शांतमई बैठी सी, पुलिस ने बेवजह फायरिंग की, यह नवजोत सिंह सिद्धू का इल्जाम है। पंथप्रीत सिंह पुलिस ने घड़ीसिया, धरना चुकन के इरादे पुजी सी पुलिस, यानी कि प्री प्लांट सेगा। नवजोत सिंह सिद्धू ने यह भी दावा किया। जसी रणजीत सिंह वालों दी गई फुटेज, मुख्यमंत्री को भी है सारी फुटेज, यह भी नवजोत सिंह सिद्धू ने कहा कि कोई एस आई टी जसी रणजीत सिंह कमिशन तो उत्ते होगी। नवजोत सिंह सिद्धू ने एस आई टी से भी सवाल चुके। जसी रणजीत सिंह कमिशन की रिपोर्ट कित भी आई एस आई का जिक्र नहीं गा, यह भी नवजोत सिंह सिद्धू ने दावा किया। तो ये गल वार वार कही है कि दोवें बादलों से पहला परचा हो दर्ज, फिर होवे जांच। नवजोत सिंह सिद्धू यह गल भी कह रहे हैं। सवाल एक पूछा, वड्डा सवाल यही है कि बेअदबी अते गोलीकांड ते नवजोत सिंह सिद्धू दे डबल अटैक का अंजाम किया, क्योंकि वो अपनी सरकार ते नूं वी कटहरे च खड़ा कर रहे हैं, इशारा इशारा दे विच ते सवाल है बादल परिवार ते चुक रहे। इसे सवाल ते चर्चा करनी है। खास पैनल साडा मौजूद हैगा, उन्हां दा तारुफ कराना, डॉक्टर गुरदर्शन सिंह ढिल्लों सिख बुद्धिजीवी ने, ढिल्लों साहब तुहाडा बहुत स्वागत है, सुखदेव सिंह रोपड़ कांग्रेस तों ने, नरदेव सिंह आकड़ी श्रोमणी अकाली दल तों, जसदेव सिंह आम आदमी पार्टी तों, अकाली दल लई ये जिहड़े लगातार मामले चलते पे है उस बहस विच शामिल होना बड़ा औखा हैगा। नरदेव सिंह आकड़ी तुसीं आए हो, पर यह बहस तुहाडे लई औखी होवेगी, मैं पहलां तुहानूं दस दिंदा। सुखदेव सिंह रोपड़, सब तो पहला सवाल तुहानूं करना चाहूँगा, सुखदेव सिंह रोपड़, नवजोत सिंह सिद्धू ही सारा कुछ क्यों करते पे अगे आके, उन्होंने ही फुटेज जनता क्यों की? नहीं देखो, फुटेज तो आलरेडी जी जस्टिस रणजीत सिंह की कमीशन हैगा, वह आलरेडी विधानसभा के डोमेन सी, और आलरेडी वह जी है वह जनतक ही सी वो कोई। नवजोत सिंह सिद्धू ने मीडिया जाके क्यों कहना पै रहा वार बार एफ आई आर दर्ज करो? क्यों? देखो यदा मतलब सरकार नवजोत सिंह सिद्धू की मानती नहीं पई, या नवजोत सिंह सिद्धू को कोई होर थापड़ा? मैं देखो थोनों गल देखो, मैं तो अज उन्हों की प्रैस कॉन्फ्रेंस सुनी नहीं, जाए नहीं मैं कह सकता, बट जो ला विल टेक इट्स ओन कोर्स, जो सीएम साहब ने विधानसभा के विच कहा, उस तो बाद उन्होंने मीडिया के विच भी प्रैस कॉन्फ्रेंस करके भी कहा, इंटरव्यू दे के भी कहा भी जो भी कोई बादलों उन्होंने बिल्कुल दोषी करार दिता है, और उहदे विच जांच नूं कंप्लीट करके नवजोत सिंह सिद्धू ला तो बाहर है या तुहाडे तो बाहर है? नहीं मैं ये बारे नहीं कुछ कमेंट्स कर सकता भी वो ला तो बाहर है जो साढ़े तो बाहर है ये बारे। कांग्रेस बड़ा बैकफुट से महसूस करती जो नवजोत सिंह सिद्धू अटैकिंग मूड चुनते हैं? नहीं असं क्यों बैकफुट से महसूस करिए? देखो नवजोत सिंह सिद्धू साड़ी कैबिनेट के मैंबर ने, और सीएम साहब जिहड़े ने कैबिनेट के हैड ने, जो सीएम साहब ने आलरेडी जो कमिट किया विधानसभा के वह पूरा किया जाऊगा। नरदेव सिंह आकड़ी की कहोगे नवजोत सिंह सिद्धू के इल्जाम से? सब कुछ प्लांट सीगा, तुसीं कह रहे हो कि असीं सिर्फ गलबात कीती, सानूं पता नहीं सी ये हुक्म किने दित्ते आ? देखो बड़ी हासोहीणी गल है कि सर नवजोत सिंह सिद्धू नूं अपने मुख्यमंत्री ते भरोसा नहीं, सर नवजोत सिंह सिद्धू नूं जो एस आई टी बनी उहते भरोसा नहीं, सर नवजोत सिंह सिद्धू नूं जिहड़ा इन्हां दी कांग्रेस सरकार वल्लों नामजद कीता रिटायर्ड जस रणजीत सिंह कमीशन है उहते भरोसा नहीं। जिथों तक तलक असीं तां पहले ही रद्द कर चुके हैं जस रणजीत सिंह नूं, बट फिर भी असीं कहिंदे हां कि जे जसर रणजीत सिंह की रिपोर्ट नूं भी सामने कानून ते भरोसा है, सानूं कांग्रेस ते रता जिन्ना भी भरोसे वाली गल नहीं अकाली दल कर सकता, क्योंकि श्रोमणी अकाली दल बहादुर पार्टी है जिहदे नाल हमेशा कांग्रेस की दिल्ली दरबार वालियां ने हमेशा उन्हां नाल कीते इकरार तोड़े, इकरार तोड़ के पंजाब नूं अग लाई, और यह भी उस कड़ी का एक हिस्सा लगता मैं जिस तरीके बार बार कांग्रेस जी जी अज सीसीटीवी फुटेज
उन्हें नवजोत सिंह सिद्धू ने प्रेस कॉन्फ्रेंस की है, माफ करना, बड़ा दिल दुखिया देख के एक बाबर दी इंस्पैक्टर दो हाथ जोड़ के उन्होंने तो माफ़ी मंग रहा, गलती मन रहा और उन्होंने पुलिस मुलाजमान के कपड़े पाड़ के वह तारा के उत्ते टंगे सी, ते वो कौन लोग ने जिन्होंने पुलिस से हमला किया। मन लो श्रोमणी अकाली दल की सरकार श्री गुरु ग्रंथ साहब की बेअदबी हुई है, बड़ी अत निंदन योग घटना सी, मान लो नहीं हुई है, नहीं हुई है, मान ही रहे हैं, मैं तो एग्जाम्पल गल कर रहा भी होई, श्रोमणी अकाली दल की सरकार च बेअदबी हुई, अत निंदन योग घटना सी, बड़ा दर्द कला उन्हों लोगों नू दर्द नहीं जिन्होंने पुलिस प्रशासन जां सरकार नू कटहरे च खड़ा किया। श्रोमणी अकाली दल उस फिलोसफी की धारनी है जिहड़ी गुरु ग्रंथ साहब सानू मार्गदर्शन फिर पूरी सीसीटीवी फुटेज देखी है ना, शांतमई बैठे सी लोग उत्थे, देखो नहीं बैठे सी, देखो इहदा जवाब दो, एक एक करके जवाब दियो, शांतमई बैठे सी लोग उत्थे या नहीं बैठे सी, जिहड़े लोग, देखो मैं एक गल कहना है, एस आई टी के जिहड़े मुखी रहे सर रणवीर सिंह खट्टड़ा जिन्होंने एस आई टी रिपोर्ट मुकम्मल करके सरकार नू सौंपी, ਉਹਨਾਂ ਦੀ ਵੀ ਇੱਕ ਵੀਡੀਓ ਵਾਇਰਲ ਹੋਈ, ਉਹਨਾਂ ਦੀ ਇੰਟਰਵਿਊ ਹੋਈ, ਲੋਕ ਸ਼ਾਂਤ ਬਾਈ ਬੈਠੇ ਸੀ ਕਿ ਨਹੀਂ ਬੈਠੇ, ਨਰਿੰਦਰ ਸਿੰਘ ਆਪਣੀ ਨਹੀਂ, ਮੈਂ ਉਹੀ ਕਹਿ ਰਿਹਾ, ਮੈਂ ਸਵਾਲ ਲੈ ਲੂੰਗਾ, ਮੈਂ ਉਹੀ ਕਹਿ ਰਿਹਾ ਨਾ, ਇਹ ਲੋਕ ਸ਼ਾਂਤ ਬੈਠੇ ਸੀ ਕਿ ਨਹੀਂ ਬੈਠੇ ਸੀ, ਮੈਂ ਉਹੀ ਕਹਿਣਾ, ਸੀਸੀਟੀਵੀ ਫੁਟੇਜ ਗਲਤ ਹੈ, ਤੁਸੀਂ ਨਹੀਂ ਬਿਲਕੁਲ, ਕਿਉਂਕਿ ਤੁਸੀਂ ਤਾਂ ਕਹਿ ਰਹੇ ਸੀਸੀਟੀਵੀ ਫੁਟੇਜ ਡੈਮੇਜ ਹੋ ਗਈ ਹੈ, ਟਰੱਕ ਵੱਜ ਗਿਆ ਹੁੰਦਾ ਜੀ, ਤੁਸੀਂ ਇਹ ਗੱਲ ਕਹੀ ਸੀਗੀ, ਕਿਵੇਂ ਤੁਸੀਂ ਇਹ ਗੱਲ ਕਹੀ ਸੀ, ਸੀਸੀਟੀਵੀ ਫੁਟੇਜ ਹੈ ਨਹੀਂ, ਇਹ ਸੀਸੀਟੀਵੀ ਫੁਟੇਜ ਤਾਂ ਹਾਂ, ਇਹ ਘੰਟੇ ਘੰਟੇ ਨਿਵੇਸ ਸਿੱਧੂ ਨੇ ਇਹੀ ਗੱਲ ਕਹੀ ਹੈ, ਨਿਵੇਸ ਸਿੱਧੂ ਨੇ ਗਲਤ ਕਿਹਾ, ਕੇਪੀ ਜੀ ਇਹ ਸੀਸੀਟੀਵੀ ਫੁਟੇਜ ਉਸ ਟਾਈਮ ਵੀ ਨਿਰੰਤਰ ਸੋਸ਼ਲ ਮੀਡੀਆ ਤੇ ਹੈਗੀ ਸੀ, ਇਹ ਕੋਈ ਨਵੀਂ ਨਹੀਂ ਬਣੀ, ਆਕੜੀ ਇੱਥੇ ਫਿਰ ਤੁਸੀਂ ਝੂਠ ਬੋਲ ਰਹੇ ਹੋ, ਇਹ ਨਵੀਂ ਨਹੀਂ ਬਣੀ, ਆਕੜੀ ਫਿਰ ਤੁਸੀਂ ਝੂਠ ਬੋਲ ਰਹੇ ਹੋ, ਇਹ ਨਵੀਂ ਨਹੀਂ ਬਣੀ, ਇਹ ਤਾਂ ਲੋਕਾਂ ਨੇ ਬਣਾਈ ਹੈ, ਬਣੀ ਨਵੀਂ ਨਹੀਂ ਬਣੀ, ਨਵੀਂ ਨਹੀਂ ਬਣੀ ਸੀਸੀਟੀਵੀ ਫੁਟੇਜ, ਲੋਕਾਂ ਨੇ ਕੀ ਬਣਾ ਲਈ, ਨਹੀਂ ਸੀਸੀਟੀਵੀ ਫੁਟੇਜ ਲੋਕਾਂ ਨੇ ਕੀ ਬਣਾ ਲਈ, ਦੱਸੋ ਮੈਨੂੰ, ਦੇਖੋ ਸੀਸੀਟੀਵੀ ਫੁਟੇਜ ਦੀ ਜੇ ਪਹਿਲਾਂ ਹੋਊਗੀ ਤਾਂ ਉਹ ਜੇ ਹੋਣੀ ਹੋਈ ਸੀ ਤਾਂ ਉਹਨੂੰ ਸਾਹਮਣੇ ਆਉਣਾ ਚਾਹੀਦਾ ਜੀ, ਉਹਨੂੰ ਲਿਆਉਣਾ ਚਾਹੀਦਾ ਜੀ, ਇਨਕਾਰ ਲੈ ਕੇ ਉਹ ਸਰਕਾਰ ਤੁਹਾਡੀ ਸੀ, ਸਰਕਾਰ ਤੁਹਾਡੀ ਸੀ, ਨਾ ਸਰਕਾਰ ਕੋਈ ਨਹੀਂ ਕੀਤਾ, ਨਾ ਕਾਂਗਰਸ ਨੇ ਕੀਤਾ, ਨਾ ਮਤਵਾਜੀ ਜਥੇਦਾਰ ਜਿਹੜੇ ਬੈਠੇ ਉੱਥੇ ਧਰਨਾਮਾਰੀ ਉਹਨਾਂ ਨੇ ਕੀਤਾ, ਆਹ ਤੀਜੀ ਪਾਰਟੀ ਦਿੱਲੀ ਉਹ ਚੱਲ ਕੇ ਆਈ, ਇਹਨਾਂ ਨੇ ਤਾਂ ਕਰਨਾ ਕੀ ਸੀ ਭਰੋਸਾ, ਅਤੇ ਭਰੋਸਾ ਹੀ ਨਹੀਂ ਕੀਤਾ। ਸ਼੍ਰੋਮਣੀ ਅਕਾਲੀ ਦਲ ਦੇ ਮਾਣਯੋਗ ਪ੍ਰਧਾਨ ਇਸ ਦੇ ਗੰਭੀਰ ਸਨ ਔਰ ਡੂੰਘੀ ਉਹਦੇ 'ਚ ਜਾਣਾ ਚਾਹੁੰਦੇ ਸੀ, ਪੰਜਾਬ ਨੇ ਉਸੇ ਕੜੀ ਦਾ ਹਿੱਸਾ, ਇਹ ਤੁਹਾਡੀ ਸਿਆਸਤ ਦਾ ਹਿੱਸਾ, ਤੁਸੀਂ ਵੰਡੀਆਂ ਪਾਈਆਂ ਨੇ ਸਾਰਿਆਂ ਨੇ, ਹੁਣ ਕਰੀ ਕੀ ਜਾਂਦੇ ਤੁਸੀਂ, ਕੋਈ ਸਿਆਸਤ ਨਹੀਂ, ਜੱਸੇ ਸਿੰਘ ਮੈਂ ਇਹ ਗੱਲ, ਇਹ ਫੋਟੇ ਇਹ ਮਾਰੇ ਵਾਪਸ ਆਉਂਗਾ, ਜੱਸੇ ਸਿੰਘ ਇਹ ਫੋਟੇ ਪੁਰਾਣੀ ਹੈ, ਮੈਂ ਆਖੜੀ ਸਾਹਿਬ ਨੂੰ ਦੱਸ ਦਿੰਦਾ ਕਿ ਜਸਟਿਸ ਰਣਜੀਤ ਸਿੰਘ ਦੀ ਰਿਪੋਰਟ 'ਚ ਸਾਫ਼ ਲਿਖਿਆ ਹੋਇਆ ਐਂਡ ਜਸਟਿਸ ਜ਼ੋਰਾ ਸਿੰਘ ਦੇ ਕੋਈ ਉਹਦੇ ਖਿਲਾਫ਼ ਬਿਆਨ ਨਹੀਂ ਹੈ ਉਸ ਰਿਪੋਰਟ 'ਚ, ਪਤਾ ਕੀ ਲਿਖਿਆ ਆਕੜੀ ਸਾਹਿਬ ਕਿ ਇਹੀ ਸੀਸੀਟੀਵੀ ਟੀਵੀ ਫੁਟੇਜ ਇੱਕ ਘੰਟੇ ਦੀ ਜਸਟਿਸ ਜ਼ੋਰਾ ਸਿੰਘ ਨੇ ਮੰਗੀ ਸੀਗੀ ਐਂਡ ਉਸ ਵੇਲੇ ਤੁਹਾਡੀ ਸਰਕਾਰ ਦੇ ਨੁਮਾਇੰਦਿਆਂ ਨੇ ਪਤਾ ਕੀ ਕਿਹਾ ਸੀਗਾ ਕਿ ਟਰੱਕ ਵੱਜ ਗਿਆ ਪੁਲਿਸ ਥਾਣੇ 'ਚ ਅਤੇ ਉਹ ਸੀਸੀਟੀਵੀ ਫੁਟੇਜ ਹੋ ਗਈ ਬਰਬਾਦ। ਹੁਣ ਕਿੱਥੋਂ ਆਈ? ਸੁਣ ਲਓ ਹਜੇ ਗੱਲ ਨਹੀਂ ਪੂਰੀ ਹੋਈ, ਸੁਣ ਲਓ ਹੁਣ ਸੁਣ ਲਓ। ਹਾਂਜੀ, ਤੁਹਾਡੇ ਪੁਲਿਸ ਅਫਸਰਾਂ ਨੇ, ਉਮਰਾ ਨੰਗਲ ਨੇ, ਡੀਜੀਪੀ ਨੇ ਪੇਸ਼ ਹੋ ਕੇ ਗਿਆ, ਉਹ ਫਿਰ ਬਾਦਲ ਸਾਹਿਬ ਨੇ ਆਖੀ, ਬਸ ਫਿਰ ਬਾਦਲ ਸਾਹਿਬ ਨੇ ਤਾਂ ਇੱਕ ਮਿੰਟ ਗੱਲ ਸੁਣ ਲਓ, ਹੁਣ ਸੁਣ ਲਓ ਬਾਦਲ ਸਾਹਿਬ ਨੇ ਤਾਂ ਤੁਹਾਨੂੰ ਸੁਪਨਾ ਨਹੀਂ ਆਉਂਦਾ, 30 ਸੈਕਿੰਡ ਦੀ ਉਹਨਾਂ ਦੀ ਵੀਡੀਓ ਮੈਂ ਦੇਖੀ ਸੀ, ਮੈਂ ਤਾਂ ਪੂਰੀ ਵੀਡੀਓ ਵੀ ਦੇਖਣਾ ਚਾਹੁੰਦਾ ਉਹਨਾਂ ਦੀ, ਉਹਨਾਂ ਨੇ ਪਤਾ ਕੀ ਕਿਹਾ, ਧਰਮ ਦੇ ਠੇਕੇਦਾਰ ਤੁਸੀਂ ਭਾਈ, ਧਰਮ ਦੇ ਠੇਕੇਦਾਰ ਤਾਂ ਇਹ ਹੈ ਜੱਫੀ ਪਾਉਂਦੇ ਹੈਗੇ ਜਾ ਕੇ ਲੋਕ ਇਨਸਾਫ਼ ਮੰਗਦੇ ਆ, ਸਿਰਫ ਬਿਆਨਬਾਜ਼ੀ ਨਹੀਂ ਮੰਗਦੇ, ਜਦੋਂ ਬਿਆਨਬਾਜ਼ੀ ਹੁੰਦੀ ਹੈ ਫਿਰ ਦੁੱਖ ਹੁੰਦਾ, ਪਰ ਬਿਆਨਬਾਜ਼ੀ ਤੋਂ ਅੱਗੇ ਕੀ ਹੋਵੇਗਾ, ਸਾਡਾ ਸਵਾਲ ਇੱਕੋ ਹੀ ਹੈ, ਸਿੱਧੂ ਨੇ ਮੰਗੀ FIR, ਕੀ ਕਰੇਗੀ ਸਰਕਾਰ? ਬੇਅਦਬੀ ਅਤੇ ਗੋਲੀਕਾਂਡ 'ਤੇ ਨਵਜੋਤ ਸਿੰਘ ਸਿੱਧੂ ਦਾ ਡਬਲ ਅਟੈਕ ਦਾ ਅੰਜਾਮ ਕੀ ਹੈ? ਜਸੇ ਸਿੰਘ, ਮੈਂ ਡਾਕਟਰ ਢਿੱਲੋਂ ਤੁਹਾਡੇ ਕੋਲ ਆ ਰਿਹਾ। ਜਸੇ ਸਿੰਘ, ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਸੀਗਾ, ਬਤੌਰ ਵਕੀਲ, ਨੋਟ ਬਤੌਰ ਆਮ ਆਦਮੀ ਪਾਰਟੀ ਦੇ ਨੁਮਾਇੰਦੇ, ਮੈਂ ਤੁਹਾਨੂੰ ਇਹ ਸਵਾਲ ਕਰਨਾ ਚਾਹੁੰਦਾ ਕਿ ਜਦੋਂ ਨਵਜੋਤ ਸਿੰਘ ਸਿੱਧੂ ਇਹ ਗੱਲ ਕਹਿਣ ਕਿ ਰਿਪੋਰਟ ਦੇ ਆਧਾਰ 'ਤੇ FIR ਦਰਜ ਕੀਤੀ ਜਾ ਸਕਦੀ ਹੈ, ਕੀ ਤੁਸੀਂ ਸਹਿਮਤ ਹੋ ਨਵਜੋਤ ਸਿੰਘ ਸਿੱਧੂ ਨਾਲ? ਹਾਂ, 110% ਬਿਲਕੁਲ, ਪਰ ਮੈਂ ਤਾਂ ਕਹਿੰਦਾ ਕਿ FIR ਆਲਰੇਡੀ ਦਰਜ ਹੈਗੀ ਹੈ, ਉਹਦੇ ਵਿੱਚ ਨਾਮ ਸ਼ਾਮਿਲ ਕੀਤੇ, ਉਹਦੇ 'ਚ ਨਾਮ ਸ਼ਾਮਿਲ ਕੀਤੇ ਜਾਣ, ਹੋ ਸਕਦੀ FIR 110% ਹੋ ਸਕਦੀ ਹੈ, ਵਾਈ ਨਾਟ, ਕੋਈ ਉਹਦੇ 'ਚ ਕੀ ਹੈ, ਉਹ ਸਾਹਮਣੇ ਤੱਥ ਆਏ ਹੈ, ਇਨਫੋਰਮੈਂਟ ਕੋਈ ਵੀ ਹੋ ਸਕਦਾ, FIR ਦਾ ਇਨਫੋਰਮੈਂਟ ਕੋਈ ਵੀ ਹੋ ਸਕਦਾ,
ਇਟ ਇਜ਼ ਫਸਟ ਇਨਫੋਰਮੇਸ਼ਨ ਰਿਪੋਰਟ ਇਟ ਇਜ਼ ਨਾਟ ਫਸਟ ਕੰਪਲੇਂਟ ਰਿਪੋਰਟ ਪੰਜ ਜਜ਼ਾ ਦੀ ਬੈਂਚ ਦਾ ਹਵਾਲਾ ਵੀ ਦਿੱਤਾ ਉੱਥੇ ਹਾਂ ਉਹ ਖੈਰ ਦਿੱਤਾ ਹੋਵੇ ਨਾ ਹੋਵੇ ਇਟ ਇਜ਼ ਦੇਖੋ ਲਾਅ ਇਜ਼ 99% ਕਾਮਨ ਸੈਂਸ ਫਸਟ ਇਨਫੋਰਮੇਸ਼ਨ ਰਿਪੋਰਟ ਹੈ ਕਿ ਇਨਫੋਰਮੇਸ਼ਨ ਆਈ ਹੈ ਇਨਫੋਰਮੇਸ਼ਨ ਕੋਈ ਵੀ ਦੇ ਸਕਦਾ ਕੋਈ ਲਾਸ਼ ਪਈ ਹੋਵੇ ਖੁਦਾ ਨਾ ਖਾਸਤਾ ਠੀਕ ਹੈ ਕੋਈ ਆਉਂਦਾ ਜਾਂਦਾ ਬੰਦਾ ਵੀ ਦੇਖ ਲਏ ਉਹ ਇਨਫੋਰਮੇਸ਼ਨ ਦੇ ਦੇਗਾ ਤਾਂ ਐਫ ਆਈ ਆਰ ਹੋ ਜਾਏਗੀ ਠੀਕ ਹੈ ਨਾ ਸੋ ਇਟ ਇਜ਼ ਇਨਫੋਰਮੇਸ਼ਨ ਬਟ ਮਤਲਬ ਇੱਥੇ ਮਾਫ਼ ਕਰਨਾ ਚਲੋ ਠੀਕ ਹੈ ਅਕਾਲੀ ਦਲ ਤਾਂ ਹੈ ਹੀ ਕਸੂਰਵਾਰ ਐਂਡ ਮੈਂ ਕਹਿੰਦਾ ਆਕੜੀ ਸਾਹਿਬ ਜਿਹੜਾ ਬਚਾ ਰਿਹਾ ਨਾ ਅੱਜ ਦੀ ਡੇਟ 'ਚ ਸਰਪ੍ਰਸਤਾਂ ਨੂੰ ਅਕਾਲੀ ਦਲ ਦੇ ਉਹ ਵੀ ਇਕੁਅਲੀ ਕਸੂਰਵਾਰ ਹੈ ਪਰ ਜੋ ਨਵਜੋਤ ਸਿੰਘ ਸਿੱਧੂ ਨੇ ਅੱਜ ਕੀਤਾ ਮੈਂ ਉਹਦੇ ਵੀ ਮੈਂ ਪੱਖ 'ਚ ਨਹੀਂ ਹਾਂ ਇੱਦਾਂ ਇਹ ਵੀਡੀਓ ਚਲਾਉਣਾ ਇਟ ਇਜ਼ ਇਹ ਲੋਕਾਂ ਦੇ ਵਿੱਚ ਇੱਕ ਮਾਹੌਲ ਇੱਕ ਯਾਨੀ ਕਿ ਤੁਹਾਨੂੰ ਲੱਗਦਾ ਕਿ ਇਹ ਵੀਡੀਓ ਦਿਖਾ ਕੇ ਜਾਂ ਇਹੋ ਜਿਹੀਆਂ ਬਿਆਨਬਾਜ਼ੀਆਂ ਕਰਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਆ ਹਾਲਾਂਕਿ ਕੱਲ ਤੁਸੀਂ ਐਸੇ ਟੌਪਿਕ ਤੇ ਬਹਿਸ ਕੀਤੀ ਸੀ ਮੈਂ ਉਸ ਟੌਪਿਕ ਦੇ ਹੱਕ 'ਚ ਨਹੀਂ ਸੀਗਾ ਉਸ ਵੇਲੇ ਪਰ ਅੱਜ ਜੋ ਹੋ ਰਿਹਾ ਇਸ ਕਦਰ ਇਹ ਵੀਡੀਓ ਚਲਾਉਣੀ ਇਹ ਇਹ ਰੌਂਗਟੇ ਖੜੇ ਕਰਨ ਵਾਲੀ ਵੀਡੀਓ ਇਹ ਇਹ ਲੋਕਾਂ ਦੇ ਵਿੱਚ ਗੁੱਸਾ ਤੇ ਤਣਾਅ ਪੈਦਾ ਕਰਨ ਵਾਲੀ ਵੀਡੀਓ ਤੁਹਾਨੂੰ ਹੁਣ ਲੱਗਦਾ ਕਿ ਜੋ ਅਸੀਂ ਖਲਸਾ ਜਤਾਇਆ ਸੀ ਉਹ ਹੋ ਰਿਹਾ ਪੰਜਾਬ 'ਚ ਯੈਸ 110% ਡਟ ਢਿੱਲੋ ਸਵਾਲ ਹੈ ਬਹੁਤ ਐਕਸ਼ਨ ਲੈਣਾ ਨਹੀਂ ਸੌਰੀ ਐਕਸ਼ਨ ਲੈਣਾ ਨਹੀਂ ਐਕਸ਼ਨ ਹਜੇ ਤੱਕ ਨਹੀਂ ਲਿਆ ਕਾਂਗਰਸ ਦੇ ਕਿਸੇ ਨੇ ਨੁਮਾਇੰਦੇ ਨੇ ਇਹਨਾਂ ਦੇ ਉੱਪਰ ਤੇ ਇਹ ਵੀਡੀਓ ਚਲਾ ਚਲਾ ਕੇ ਕਿਉਂ ਭੜਕਾ ਰਹੇ ਲੋਕਾਂ ਨੂੰ ਜੱਟ ਢਿੱਲੋ ਇਹ ਬਹੁਤ ਅਹਿਮ ਸਵਾਲ ਹੈਗਾ ਅਸੀਂ ਪਹਿਲਾਂ ਵੀ ਇਹ ਸਵਾਲ ਕੀਤਾ ਸੀ ਤੁਸੀਂ ਉਸ ਡਿਬੇਟ ਵਿੱਚ ਸ਼ਾਮਲ ਨਹੀਂ ਸੀਗੇ ਜੱਟ ਢਿੱਲੋ ਸਵਾਲ ਇਹ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਕਾਰਵਾਈ ਦੇ ਨਾਂ ਤੇ ਜ਼ੀਰੋ ਦੇਖੋ ਕਾਰਵਾਈ ਕਰਨ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵਿਦਡਰਾਅ ਕਰ ਰਹੇ ਆਪਣੇ ਆਪ ਨੂੰ ਮੇਰਾ ਇੱਕ ਸਵਾਲ ਆ ਜਿਹੜੀ ਪਾਰਟੀ ਇਨ ਪਾਵਰ ਹੁੰਦੀ ਹੈ ਉਹ ਸਟੇਟਮੈਂਟਸ 'ਤੇ ਨਹੀਂ ਹੁੰਦੀ ਉਹ ਐਕਸ਼ਨ ਓਰੀਐਂਟਡ ਹੋਣੀ ਚਾਹੀਦੀ ਹੈ ਸਟੇਟਮੈਂਟਾਂ ਹਮੇਸ਼ਾ ਓਪੋਜੀਸ਼ਨ ਦਿੰਦੀਆਂ ਅਨਫਾਰਚੂਨੇਟਲੀ ਅੱਜ ਦੇ ਕੰਟੈਕਸਟ ਦੇ ਵਿੱਚ ਔਰ ਖਾਸ ਤੌਰ 'ਤੇ ਐਡੇ ਵੱਡੇ ਮੁੱਦੇ ਦੇ ਉੱਤੇ ਜਿਹੜੀ ਮਤਲਬ ਸਿੱਖਾਂ ਦੀ ਆਸਥਾ ਦਾ ਸਵਾਲ ਆ ਉਸ ਦੇ ਉੱਤੇ ਸਟੇਟਮੈਂਟਾਂ ਦਿੱਤੀਆਂ ਜਾ ਰਹੀਆਂ ਗੌਰਮੈਂਟ ਕੰਨੀਓ ਗੌਰਮੈਂਟ ਨੂੰ ਐਕਸ਼ਨ ਲੈਣਾ ਚਾਹੀਦਾ ਐਕਸ਼ਨ ਓਰੀਐਂਟਡ ਉਹਨਾਂ ਨੂੰ ਸਟੈਪ ਲੈਣੇ ਚਾਹੀਦੇ ਆ ਔਰ ਉਹਨਾਂ ਨੂੰ ਕਟਹਿਰੇ ਵਿੱਚ ਖੜਾ ਕਰਨਾ ਚਾਹੀਦਾ ਜਿਹੜਾ ਲੋਕ ਜਿਹੜੇ ਜ਼ਿੰਮੇਵਾਰ ਆ ਦੋ ਚੀਜ਼ਾਂ ਇੱਕ ਤਾਂ ਹੈ ਇਨਵੋਲਵਮੈਂਟ ਇਨਵੋਲਵਮੈਂਟ ਤਾਂ ਕਿੰਤੂ ਪਰੰਤੂ ਹੋ ਸਕਦਾ ਡਿਫਰੈਂਸ ਆਫ ਓਪੀਨੀਅਨ ਹੋ ਸਕਦਾ ਲੇਕਿਨ ਦੂਸਰੀ ਉਸ ਤੋਂ ਇੰਪੋਰਟੈਂਟ ਗੱਲ ਹੈ ਰਿਸਪੋਂਸੀਬਿਲਿਟੀ ਕਿ ਉਸ ਵੇਲੇ ਜਿਹੜਾ ਐਕਸ਼ਨ ਘਟਨਾਕ੍ਰਮ ਹੋਇਆ ਉਸ ਦੀ ਜ਼ਿੰਮੇਵਾਰੀ ਕਿਸ ਦੇ ਉੱਤੇ ਹੈ ਉਹ ਜ਼ਿੰਮੇਵਾਰੀ ਤਾਂ ਜਿਹੜਾ ਹੈੱਡ ਆਫ ਦੀ ਸਟੇਟ ਆ ਉਸ ਵੇਲੇ ਦਾ ਚੀਫ ਮਿਨਿਸਟਰ ਉਸ ਦੀ ਜ਼ਿੰਮੇਵਾਰੀ ਹੈ ਉਹ ਜਵਾਬ ਦੇ ਆ ਉਹ ਕਹਿ ਰਹੇ ਆ ਚੀਫ ਮਿਨਿਸਟਰ ਜਿਹੜੇ ਐਕਸ ਚੀਫ ਮਿਨਿਸਟਰ ਆ ਵੀ ਮੈਨੂੰ ਤਾਂ ਪਤਾ ਹੀ ਨਹੀਂ ਕਿਹਨੇ ਗੋਲੀ ਚਲਾਤੀ ਆਈ ਥਿੰਕ ਦੈਟ ਇਜ਼ ਮੋਰ ਦੈਨ ਅਨਫ ਟੂ ਹੌਲ ਦੈਟ ਮੈਨ ਐਂਡ ਪੁੱਟ ਹਿਮ ਬਿਹਾਈਂਡ ਦੀ ਬਾਰਸ ਐਡਾ ਵੱਡਾ ਹਾਦਸਾ ਹੋ ਗਿਆ ਐਡੀ ਬੜੀ ਈਵੈਂਟ ਹੋ ਗਈ ਔਰ ਲੋਕਾਂ ਦੀ ਆਸਥਾ ਜਿਹੜਾ ਸਵਾਲ ਤੁਸੀਂ ਚੁੱਕਿਆ ਹੈਗਾ ਹਾਂਜੀ ਕਿ ਚੀਫ ਮਿਨਿਸਟਰ ਉਹਦੇ ਚੀਫ ਮਿਨਿਸਟਰ ਨੇ ਗੱਲ ਕਹੀ ਆ ਕਿ ਮੈਨੂੰ ਪਤਾ ਨਹੀਂ ਗੋਲੀ ਕਿਵੇਂ ਚੱਲ ਗਈ ਮੇਰਾ ਸਵਾਲ ਹੈਗਾ ਕਹਿੰਦਾ ਇਹਦਾ ਮਤਲਬ ਕਿਤੇ ਇਹ ਤਾਂ ਨਹੀਂ ਕਿ ਡੀਜੀਪੀ ਹੈ ਜਾਂ ਪੁਲਿਸ ਹੈ ਉਹ ਮੁੱਖ ਮੰਤਰੀ ਦੇ ਕਹਿਣੇ ਤੋਂ ਬਾਹਰ ਸੀ ਨਹੀਂ ਇਵਨ ਦੈਨ ਦਾ ਚੀਫ ਮਿਨਿਸਟਰ ਇਜ਼ ਰਿਸਪੋਂਸੀਬਲ ਫਾਰ ਐਵਰੀਥਿੰਗ ਦੇਖੋ ਉਹ ਹੈੱਡ ਆਫ ਦੀ ਸਟੇਟ ਜੋ ਕੁਛ ਉਸ ਦੀ ਸਟੇਟ 'ਚ ਹੋ ਰਿਹਾ ਅਲਟੀਮੇਟਲੀ ਇਹ ਉਹਦੀ ਰਿਸਪੋਂਸੀਬਿਲਿਟੀ ਹੈ ਉਸ ਨੂੰ ਐਕਸ਼ਨ ਲੈਣਾ ਚਾਹ ਉਹ ਕਹੇ ਖੁੱਲ੍ਹ ਕੇ ਕਿ ਜਿਹੜਾ ਉਸ ਵੇਲੇ ਦਾ ਡੀਜੀਪੀ ਸੀ ਉਸ ਨੇ ਮੈਨੂੰ ਵਾਇਲੇਟ ਕੀਤਾ ਇਹ ਗੱਲ ਉਹਦੀ ਦੇਖੋ ਦੋਨੇ ਪਾਸੇ ਉਹਦੀ ਸਵਾਲ ਇਹ ਵੀ ਹੁੰਦਾ ਨਾ ਤੁਸੀਂ ਉਦੋਂ ਕਾਰਵਾਈ ਕਿਉਂ ਨਹੀਂ ਕੀਤੀ ਸਵਾਲ ਇਹ ਵੀ ਆਊਗਾ ਕਿਉਂ ਨਹੀਂ ਇਹੀ ਤਾਂ ਕੁਐਸਚਨ ਹੈ ਕਿ ਦੋਨੇ ਪਾਸੇ ਘਿਰਦੇ ਪਏ ਨੇ ਤੁਸੀਂ ਤਾਂ ਉਹਨਾਂ ਨੂੰ ਤੁਸੀਂ ਤਾਂ ਇੱਕ ਅੱਗੇ ਖੂਹ ਦੇ ਪਿੱਛੇ ਖਾਈ ਇੱਕ ਵਰਡ ਆਪ ਅਸੀਂ ਨਹੀਂ ਘਿਰ ਰਹੇ ਉਹ ਆਪ ਘਿਰ ਰਹੇ ਕਲਪੇਬਿਲਟੀ ਆਪ ਘਿਰ ਰਹੇ ਇੱਕ ਕਲਪੇਬਿਲਟੀ ਇੱਕ ਰਿਸਪੋਨਸਿਬਿਲਟੀ ਹਾਂ ਯੈਸ ਕਲਪੇਬਿਲਟੀ ਹੁੰਦਾ ਹੈ ਕਿ ਇਹ ਬੰਦਾ ਕਸੂਰਵਾਰ ਮੁਜਰਮ ਹੈ ਇਨਵੋਲਵਮੈਂਟ ਹੈ ਇੱਕ ਰਿਸਪੋਨਸਿਬਿਲਿਟੀ ਕਿ ਇਹ ਜ਼ਿੰਮੇਵਾਰ ਹੈ ਠੀਕ ਹੈ ਨਾ ਉਸ ਵੇਲੇ ਇਹ ਲੋਕ ਦੇਖੋ ਮੈਂ ਕਈ ਵਾਰੀ ਮੈਂ ਤੁਹਾਡੇ ਮਾਧਮ ਰਾਹੀਂ ਕਈ ਵਾਰੀ ਕਹਿ ਚੁੱਕਿਆ ਕਿ ਕਿਸੇ ਵੀ ਪੁਲਿਸ ਵਾਲੇ 'ਚ ਗੋਲੀ ਚਲਾਉਣ ਦੀ ਹਿੰਮਤ ਤਾਂ ਹੀ ਹੁੰਦੀ ਹੈ ਜਦ ਤੱਕ ਉੱਪਰੋਂ ਥਾਪੜਾ ਨਾ ਹੋਵੇ ਠੀਕ ਹੈ ਨਾ ਇਹਦਾ ਮਤਲਬ ਮੈਨੂੰ ਨਹੀਂ ਪਤਾ ਕਿ ਡਾਇਰੈਕਟ ਆਰਡਰ ਸੀਗੇ ਕਿ ਨਹੀਂ ਪਰ ਇੱਕ ਆਰਡਰ ਜ਼ਰੂਰ ਸੀਗੇ ਕਿ ਤੁਸੀਂ ਬਸ ਧਰਨਾ ਚੱਕੋ ਜੋ ਮਰਜ਼ੀ ਹੋਵੇ ਨਹੀਂ ਮੈਂ ਇਸ ਦੀ ਇਹ ਹੋ ਸਕਦਾ ਇੱਕ ਪਰਤ ਹੋਰ ਖੋਲਣੀ ਚਾਹੁੰਦਾ ਜੋ ਮੈਨੂੰ ਕਿਸੇ ਬੜੇ ਰਿਲਾਇਬਲ ਸੋਰਸ ਤੋਂ ਪਤਾ ਲੱਗਿਆ ਕਿ ਜਦੋਂ ਰਾਤ ਨੂੰ 2 ਵਜੇ ਵਾਰਤਾਲਾਪ ਹੋਈ ਉਸ ਵੇਲੇ ਦੇ ਚੀਫ ਮਿਨਿਸਟਰ ਦੀ ਅਤੇ ਸਮੀਰ ਸਿੰਘ ਸੈਣੀ ਡੀ ਜੀ ਪੀ ਪੰਜਾਬ ਦੀ ਤਾਂ ਸਲਾਈਟਲੀ ਰਿਲੈਕਟੈਂਸ ਸੀ ਔਨ ਦੀ ਪਾਰਟ ਆਫ ਦਾ ਡੀ ਜੀ ਪੀ ਔਨ ਦੀ ਪਾਰਟ ਆਫ ਦਾ ਚੀਫ ਮਿਨਿਸਟਰ ਆਈ ਐਮ ਸੋਰੀ ਔਨ ਦੀ ਪਾਰਟ ਆਫ ਦਾ ਚੀਫ ਮਿਨਿਸਟਰ ਲੇਕਿਨ ਡੀ ਜੀ ਪੀ ਨੇ ਇਹ ਗੱਲ ਕਹੀ ਜੀ ਤੁਸੀਂ ਤਾਂ ਉਹ ਧਰਨੇ ਦੀ ਗੱਲ ਕਰਦੇ ਹੋ ਮੈਂ ਤਾਂ 5 ਮਿੰਟਾਂ 'ਚ ਸਾਰਾ ਸ਼ਹਿਰ ਖਾਲੀ ਕਰਾ ਦੂੰ ਮਤਲਬ ਉਸ ਬੰਦੇ ਨੇ ਇੰਨੀ ਐਗਰੈਸਿਵ ਰਿਸਪੋਂਸ ਦਿੱਤੀ ਉਸ ਦੀ ਚੀਫ ਮਿਨਿਸਟਰ ਦੀ ਰਿਲੈਕਟੈਂਸ ਨੂੰ ਕਿ ਉਸ ਨੂੰ ਕਦਾਚਿਤ ਹੀ ਮਾਫ਼ ਨਹੀਂ ਕਰਨਾ ਚਾਹੀਦਾ ਇਹ ਮੈਨੂੰ
ਬਹੁਤ ਰਿਲਾਇਬਲ ਬੰਦੇ ਨੇ ਇਹ ਗੱਲ ਦੱਸੀ ਆ, ਲੇਕਿਨ ਇਹ ਆਈ ਨਹੀਂ, ਇਸ ਕਰਕੇ ਇਹਦੀ ਤੁਸੀਂ ਵਜੂਦ ਸਮਝੋ ਜਾਂ ਨਾ ਸਮਝੋ, ਲੇਕਿਨ ਉਸ ਦਾ ਸਾਰਾ ਉਸ ਦਾ ਟਰੈਕ ਰਿਕਾਰਡ ਡੀ ਜੀ ਪੀ ਦਾ ਇਸੇ ਕਿਸਮ ਦਾ ਕਿ ਉਸ ਨੇ ਹੀ ਵਾਜ਼ ਲਾਅ ਅਨਟੂ ਹਿਮਸੈਲਫ, ਉਸ ਨੇ ਉਹਨੇ ਆਪ, ਮੇਰਾ ਇੱਕ ਦੋਸਤ ਆ ਆਈ ਐੱਸ ਆਫਿਸਰ, ਉਹ ਰਿਟਾਇਰ ਹੋ ਚੁੱਕੇ ਆ, ਉਹਨਾਂ ਕੋਲ ਮੰਨਿਆ ਵੀ ਮੈਂ 200 ਨਿਰਦੋਸ਼ ਸਿੱਖਾਂ ਦਾ ਕਤਲ ਕੀਤਾ, ਸ਼ਰੇਆਮ ਲੁਧਿਆਣੇ ਦੇ ਕਤਲ ਦੇ ਵਿੱਚੋਂ ਫਸਿਆ ਹੋਇਆ, ਔਰ ਉਹ ਬੁੱਢੀ ਵਿਚਾਰੀ ਮਰ ਵੀ ਗਈ ਆ, ਔਰ ਸਾਰਾ ਟੱਬਰ ਬਰਬਾਦ ਹੋ ਗਿਆ, ਇੱਕ ਉਹਨਾਂ ਦਾ ਜਮਾਈ, ਇੱਕ ਉਹਦਾ ਬੁੱਢੀ ਦਾ ਪੁੱਤ, ਇੱਕ ਉਹਨਾਂ ਦਾ ਡਰਾਈਵਰ, ਤਿੰਨ ਬੰਦਿਆਂ ਦਾ ਸਿੱਧੇ ਤੌਰ 'ਤੇ ਸੰਗੀਨ ਇਲਜ਼ਾਮ ਆ ਡੀ ਜੀ ਪੀ ਸਮੇਤ ਸਿੰਘ ਸੈਣੀ ਦੇ ਉੱਤੇ। ਠੀਕ ਹੈ, ਨਰਿੰਦਰ ਸਿੰਘ ਆਕੜੀ, ਤੁਸੀਂ ਆਪ ਬਚਣਾ ਚਾਹ ਰਹੇ ਹੋ ਜਾਂ ਪੁਲਿਸ ਨੂੰ ਜਾਂ ਉਹਦੇ ਪੁਲਿਸ ਮੁਖੀ ਨੂੰ ਬਚਾਉਣਾ ਚਾਹ ਰਹੇ ਹੋ? ਦੇਖੋ, ਬਚਣ ਬਚਾਉਣ ਵਾਲੀ ਕੇਪੀ ਜੀ ਕੋਈ ਗੱਲ ਨਹੀਂ, ਅਸੀਂ ਕਹਿੰਦੇ ਹਾਂ ਫਿਰ ਇਨਕੁਆਇਰੀ, ਫਿਰ ਕਾਰਵਾਈ ਹੋਣੀ ਚਾਹੀਦੀ ਹੈ, ਰਾਜਨੀਤਿਕ ਮਫਾਦ ਨੂੰ ਸਾਹਮਣੇ ਰੱਖ ਕੇ ਕਾਰਵਾਈ ਨਹੀਂ ਅਸੀਂ ਚਾਹਾਂਗੇ ਕਿਸੇ 'ਤੇ ਵੀ ਹੋਵੇ, ਜਿਸ ਬੰਦੇ ਦਾ ਕਸੂਰ ਹੈ, ਜਿਹੜੇ ਬੰਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਦੋਸ਼ੀ ਹੈ, ਉਹਨਾਂ ਨੂੰ ਸਖ਼ਤ ਤੋਂ ਸਖ਼ਤ ਸਜ਼ਾ ਮਿਲਣੀ ਚਾਹੀਦੀ ਹੈ। ਅਕਾਲੀ ਦਲ ਤਾਂ ਡੇ ਵਨ ਤੋਂ ਇਹ ਗੱਲ ਕਹਿੰਦਾ ਵੀ ਦੋਸ਼ੀ ਲੱਭੇ ਜਾਣੇ ਚਾਹੀਦੇ ਹੈ, ਪਰ ਅਫਸੋਸ ਇਸ ਗੱਲ ਦਾ ਹੈ ਕਿ ਸਾਡੀ ਉਦੋਂ ਸੁਣੀ ਨਹੀਂ ਗਈ, ਨਾ ਕਲਮ ਨਿਵੀਸ਼ਾਂ ਨੇ ਸੁਣੀ, ਨਾ ਸਾਡੀ ਇਲੈਕਟ੍ਰੋਨਿਕ ਮੀਡੀਆ ਨੇ ਸੁਣੀ, ਨਾ ਪ੍ਰਿੰਟ ਮੀਡੀਆ ਨੇ ਸੁਣੀ। ਹੁਣ ਤੁਸੀਂ ਮੀਡੀਆ ਨੂੰ ਜਿਵੇਂ ਠਹਿਰਾ ਦਿਓ, ਕਾਂਗਰਸ ਨੇ ਬੜਾ ਬੜਾ ਸੁੱਖ ਹੈ ਗੱਲ ਕਰਨੀ, ਬੜਾ ਤੁਸੀਂ ਦੋਨਾਂ ਮੁੱਦਿਆਂ ਨੂੰ ਰਲਗੜ ਕਰ ਰਹੇ ਹੋ, ਤੁਸੀਂ ਬੇਅਦਬੀ ਦੀ ਗੱਲ ਕਰ ਰਹੇ, ਮੈਂ ਗੋਲੀ ਕਾਂਡ ਦੀ ਗੱਲ ਕਰ ਰਿਹਾ। ਆ ਗੋਲੀ ਕਾਂਡ ਦੀ ਤਾਂ ਐਸਆਈਟੀ ਜਿਹੜੀ ਘਟ ਰਹੀ ਘਟ ਹੋਈ, ਉਹਨਾਂ ਨੇ ਕਨੈਕਸ਼ਨ ਲੱਭ ਲਿਆ, ਉਹਦਾ ਕਨੈਕਸ਼ਨ ਡੇਰੇ ਤੱਕ ਜਾਂਦਾ ਤੇ ਤੁਸੀਂ ਮਾਫੀਨਾਮਾ ਦਿੱਤਾ, ਸਵਾਲ ਤੁਹਾਡੇ ਤੇ ਵੀ ਹੈ। ਗੋਲੀ ਕਾਂਡ ਆਇਆ ਕਿੱਥੋਂ? ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਉਪਜਿਆ ਹੋਇਆ ਸੰਘਰਸ਼ ਸੀ ਨਾ ਜੀ, ਜਿੱਥੇ ਗੋਲੀ ਚੱਲੀ ਹੈ ਕੋਟਕਪੁਰੇ, ਤੇ ਕੋਟਕਪੁਰੇ ਦੀ ਜੋ ਕਹਾਣੀ, ਜੋ ਸਰ ਰਣਬੀਰ ਸਿੰਘ ਖੱਟੜਾ ਸਿੰਘ ਦੇ ਮੁਖੀ ਸੀ, ਉਹ ਜੋ ਬਿਆਨ ਕਰਦੇ ਆਪਾਂ ਉਹਨੂੰ ਤਾਂ ਕੋਟ ਨਹੀਂ ਕਰਦੇ, ਉਹ ਦੋਵੇਂ ਹੱਥ ਜੋੜ ਕੇ ਡੀ ਆਈ ਜੀ ਬਤੌਰ ਡੀ ਆਈ ਜੀ ਕਹਿ ਰਿਹਾ ਸੰਗਤਾਂ ਨੂੰ, ਉਹ ਸੰਤ ਸਮਾਜ ਨੂੰ, ਕਿ ਤੁਸੀਂ ਜੋ ਵਾਅਦਾ ਕੀਤਾ ਸੀ ਉਹਦੇ ਮੁਤਾਬਕ ਇੱਥੋਂ ਥਾਂ ਖਾਲੀ ਕਰੋ, ਥਾਂ ਖਾਲੀ ਕਰੋ, ਨਹੀਂ ਸੀ ਕਰ ਰਹੇ, ਹਮਲਾਵਰ ਬਣ ਕੇ। ਹੁਣ ਇੱਕ ਗੱਲ ਦਾ ਨਹੀਂ, ਉਹਨਾਂ ਨੇ ਅਟੈਕ ਕੀਤਾ ਸੀਗਾ, ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ, ਜੇ ਉਹ ਉੱਥੋਂ ਨਹੀਂ ਹਟ ਰਹੇ ਸੀ, ਉਹਨਾਂ ਨੇ ਅਟੈਕ ਕੀਤਾ ਸੀ ਪੁਲਿਸ ਤੇ, ਵੀਡੀਓ ਵਾਇਰਲ ਹੋ ਗਈ, ਕਸੂਰਵਾਰ ਲੱਗਦੇ ਪਏ ਜਾਂ ਜਿਹੜੀ ਆ ਪੁਲਿਸ ਆ ਜਿਹੜੀ ਇੱਥੇ ਫਾਇਰਿੰਗ ਕਰਦੀ ਪਈ, ਇਹ ਕਸੂਰਵਾਰ ਲੱਗਦੀ? ਦੇਖੋ, ਪੁਲਿਸ ਬਿਲਕੁਲ ਕਸੂਰਵਾਰ ਹੈ, ਇਸੇ ਕਰਕੇ ਤਾਂ ਉਹ ਜਿਹੜਾ ਰਣਜੀਤ ਸਿੰਘ ਕਮਿਸ਼ਨ ਬਣਿਆ ਸੀ, ਇਸੇ ਕਰਕੇ ਫਰਦਰ ਇਨਕੁਆਇਰੀ ਹੋਣੀ ਹੈ। ਔਰ ਮੈਂ ਤੁਹਾਨੂੰ ਇੱਕ ਬੜੀ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ ਵੀ ਉਹਦੇ ਵਿੱਚ ਕਿੱਡੇ ਤੋਂ ਵੱਡੇ ਤੋਂ ਵੱਡਾ ਬੰਦਾ ਹੋਵੇ, ਚਾਹੇ ਉਹ ਡੀ ਜੀ ਪੀ ਹੋਵੇ, ਚਾਹੇ ਉਸ ਟਾਈਮ ਦਾ ਮੁੱਖ ਮੰਤਰੀ ਹੋਵੇ, ਚਾਹੇ ਉਸ ਟਾਈਮ ਦਾ ਹੋਮ ਮਿਨਿਸਟਰ ਹੋਵੇ, ਬਚੂਗਾ ਕੋਈ ਨਹੀਂ। ਪਰ ਪਤਾ ਕੀ ਹੈ, ਇੱਥੇ ਕਾਹਲੀ ਥੋੜੀ ਜਿਹੀ ਜ਼ਿਆਦਾ ਹੋ ਰਹੀ ਹੈ। ਦੇਖੋ, ਇੱਕ ਕਾਹਲੀ ਕੌਣ ਕਰ ਰਹੇ ਨੇ? ਨਵਜੋਤ ਸਿੱਧੂ? ਮੈਂ ਨਵਜੋਤ ਸਿੰਘ ਨਹੀਂ, ਤੁਸੀਂ ਸਿੱਧਾ ਨਾਮ ਲਓ, ਤੁਸੀਂ ਇੱਕ ਤੋਂ ਪਹਿਲਾਂ ਕੌਣ ਕਰ ਰਹੇ? ਉਸ ਤੋਂ ਪਹਿਲਾਂ ਫੂਲਕਾ ਸਾਹਿਬ, ਉਸ ਤੋਂ ਪਹਿਲਾਂ ਫੂਲਕਾ ਸਾਹਿਬ ਆਪਣੀ ਉਹ ਕਰ ਗਏ, ਪਰ ਉਸ ਤੋਂ ਉਹ ਮੈਂ ਫੂਲਕਾ ਸਾਹਿਬ ਨੂੰ ਇੰਨੀ ਇੱਜ਼ਤ ਕਰਦਾ, ਬਟ ਫੂਲਕਾ ਸਾਹਿਬ ਸਿੱਧੇ ਤੇ ਸਿੱਧੀ ਅਕਾਲੀ ਦਲ ਦੀ ਸਪੋਰਟ ਤੇ ਆ ਗਏ, ਉਹ ਅਕਾਲੀ ਦਲ ਉਹ ਰਿਜ਼ਾਈਨ ਕਰਕੇ ਕਹਿੰਦੇ ਮੈਂ ਰਿਜ਼ਾਈਨ ਕਰ ਦੂੰ, ਰਿਜ਼ਾਈਨ ਕਰਕੇ ਸਪੋਰਟ ਕਿਹਦੀ ਹੋਣੀ? ਉਸ ਕੋਟਕਪੁਰੇ ਚੌਂਕ ਦੀ ਕਹਾਣੀ ਹੈ, ਅਕਾਲੀ ਦਲ ਕੋਟਕਪੁਰੇ ਚੌਂਕ ਦੀ ਤੁਸੀਂ ਪੂਰੀ ਵੀਡੀਓ ਦਿਖਾਓ ਨਾ, ਤੁਸੀਂ ਦੋ ਅੰਸ਼ ਨਾ ਦਿਖਾਓ ਨਾ, ਮੈਂ ਸਾਰੀ ਦਿਖਾਉਣਾ। ਜੇ ਉੱਪਰ ਵਰਦੀ ਪਹੁੰਚੀ ਹੈ, ਬਾਕੀ ਲੋਕ ਦੇ ਕੱਪੜੇ ਵੀ ਪਹੁੰਚੇ, ਉਹ ਪਾਣੀ ਦੇ ਪ੍ਰੈਸ ਤੇ ਵੀ ਪਹੁੰਚੇ, ਪੂਰੀ ਫੋਟੇ ਦੇਖੋ ਨਾ, ਪੂਰੀ ਫੋਟੇ ਦੇਖੋ, ਔਰ ਬਾਕੀ ਕੋਣ ਵਿੱਚੋਂ ਤੁਹਾਡੀ ਸੈਸ਼ਨ ਮੰਗਾ, ਨਰਦੇ ਸੇ ਆਕੜੀ, ਮੈਂ ਤੁਹਾਡੇ ਮੁਤਾਬਕ ਚੱਲ, ਨਰਦੇ ਸੇ ਆਕੜੀ ਮੈਂ ਤੁਹਾਡੇ ਮੁਤਾਬਕ ਚੱਲ ਜਾਂਦਾ, ਨਵਜੋਤ ਸਿੰਘ ਸਿੱਧੂ ਨੇ ਜੋ ਇਲਜ਼ਾਮ ਲਾਇਆ, ਨਵਜੋਤ ਸਿੰਘ ਸਿੱਧੂ ਤੇ ਮਾਣਾ ਨਹੀਂ ਤਾਂ ਦਾਵਾ ਠੋਕੋ ਤੁਸੀਂ, ਨਿਰਦੋਸ਼ ਤੇ ਕਰੀ ਜਾਂਦਾ, ਉਹਦੇ ਨਾਲ ਦੋਸ਼ੀ ਕਰਾਰ ਦਿੱਤਾ ਇਹਨੇ, ਉਹਨੇ ਉਹ ਚੈਨਲ ਚੱਲਦਾ ਕਰਕੇ ਇਹ ਗੱਲ ਇਹ ਬਿਲਕੁਲ ਗਲਤ ਕਹਿੰਦੇ ਆ, ਔਰ ਜਿਹੜੀ ਕੋਈ ਮੀਡੀਆ ਦਾ ਕਸੂਰ ਨਹੀਂ, ਮੀਡੀਆ ਨੇ ਫੇਰ ਉੱਥੇ ਉਹ ਗੱਲ ਕੀਤੀ ਆ, ਔਰ ਜਿਹੜੀ ਗੱਲ ਸਹੀ ਸੀ ਉਹਨੇ ਸਹੀ ਗੱਲ ਕੀਤੀ ਹੈ, ਔਰ ਇਸ ਕਰਕੇ ਮੀਡੀਆ ਦਾ ਕਸੂਰ ਨਹੀਂ। ਚਲੋ, ਇੱਕ ਛੋਟਾ ਬ੍ਰੇਕ ਨੇ, ਬ੍ਰੇਕ ਤੋਂ ਵਾਪਸ ਆਵਾਂਗੇ। ਮੈਂ ਇੱਕ ਸਾਫ਼ ਚੀਜ਼ ਕਰ ਦਵਾਂ ਇੱਥੇ ਕਿ ਮੀਡੀਆ ਨੇ ਫੈਸਲਾ ਨਹੀਂ ਕਰਨਾ ਹੁੰਦਾ, ਮੀਡੀਆ ਨੇ ਸੱਚ ਦੱਸਣਾ ਹੁੰਦਾ, ਫੈਸਲਾ ਕਾਨੂੰਨ ਨੇ ਕਰਨਾ ਹੁੰਦਾ, ਮੀਡੀਆ ਜੇ ਸੱਚ ਨਹੀਂ ਦੱਸਦਾ ਉਹ ਮੀਡੀਆ ਵੀ ਦੋਸ਼ੀ ਹੈ, ਉਹਨਾਂ ਨੂੰ ਵੀ ਇੱਕ ਟੈਰੇ 'ਚ ਖੜਾ ਕਰੋ ਜਿਹੜਾ ਮੀਡੀਆ ਸੱਚ ਨਹੀਂ ਦੱਸਦਾ। ਬ੍ਰੇਕ ਤੋਂ ਵਾਪਸ ਆਵਾਂਗੇ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਡੇ ਸਾਹਮਣੇ ਹਰ ਚੀਜ਼ ਦਾ ਸੱਚ ਦੱਸਿਆ ਜਾਵੇ, ਜਿਹੜਾ ਸੱਚ ਨਹੀਂ ਦੱਸਦਾ ਉਹ ਗੁਨਾਹਗਾਰ ਹੈ ਅਤੇ ਉਸ ਗੁਨਾਹਗਾਰ ਨੂੰ ਸਜ਼ਾ ਮਿਲਣੀ ਚਾਹੀਦੀ। ਬ੍ਰੇਕ ਤੋਂ ਵਾਪਸ ਆ ਰਹੇ ਹਾਂ ਕਿ ਬੇਅਦਬੀ ਅਤੇ ਗੋਲੀਕਾਂਡ 'ਤੇ ਨਵਜੋਤ ਸਿੰਘ ਸਿੱਧੂ ਦੇ ਡਬਲ ਅਟੈਕ ਦਾ ਅੰਜਾਮ ਕੀ ਹੈ? ਡਾਕਟਰ ਢਿੱਲੋਂ, ਇਸ ਸਵਾਲ ਦਾ ਜਵਾਬ ਦੇ ਸਕਦੇ ਤੁਸੀਂ? ਦੇਖੋ, ਨਵਜੋਤ ਸਿੰਘ ਸਿੱਧੂ ਦੋਹਰਾ ਅਟੈਕ ਕਰ ਰਹੇ ਆ, ਆਪਦੀ ਸਰਕਾਰ 'ਤੇ ਵੀ ਅਤੇ ਬਾਦਲ ਪਰਿਵਾਰ 'ਤੇ। ਦੇਖੋ, ਨਵਜੋਤ ਸਿੰਘ ਸਿੱਧੂ ਕੁਛ ਵੀ ਕਰ ਰਿਹਾ, ਪਰ ਜਿਹੜੀ ਅਸਲੀਅਤ ਆ ਉਹ ਸਾਰੇ ਘਟਨਾਕ੍ਰਮ ਦੀ, ਉਹਨੂੰ ਸਮਝਣ ਦੀ ਜ਼ਰੂਰਤ ਆ।
ਕਾਜ਼ ਕੀ ਹੈ ਜਿਹੜਾ ਕੋਟਕਪੂਰਾ ਇਫੈਕਟ ਆ ਉਸ ਕਾਜ਼ ਦਾ ਉਹ ਰੀਜ਼ਨ ਦਾ ਇਫੈਕਟ ਆ ਜਿਹੜੀਆਂ ਈਵੈਂਟ ਜਿਹੜੀਆਂ ਤੁਸੀਂ ਪਹਿਲਾਂ ਦੱਸਿਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦਾ ਘਟਨਾਕ੍ਰਮ ਜੋ ਚੱਲਿਆ ਉਹਦੇ ਵਿੱਚ ਰਾਮ ਰਹੀਮ ਵਿੱਚ ਆਇਆ ਉਹਨੂੰ ਮਾਫ਼ੀ ਦਿੱਤੀ ਫਿਰ ਵਾਪਸ ਲਈ ਮਤਲਬ ਇਹ ਸਾਰਾ ਘਟਨਾਕ੍ਰਮ ਦਾ ਜਿਹੜਾ ਇਫੈਕਟ ਹੈ ਉਹ ਕੋਟਕਪੂਰਾ ਹੈ ਉਹਦੇ ਪ੍ਰੋਟੈਸਟ ਦੇ ਵਿੱਚ ਪੀਸਫੁਲੀ ਲੋਕਾਂ ਔਰ ਮੈਂ ਇੱਥੇ ਦੱਸਣਾ ਚਾਹੁੰਦਾ ਆਕੜੀ ਸਾਹਿਬ ਨੂੰ ਇਹਨਾਂ ਨੇ ਇੱਕ ਕਲਮਾਂ ਦੀ ਇਨਡਾਇਰੈਕਟਲੀ ਮੇਰੇ ਤੇ ਅਟੈਕ ਕੀਤਾ ਕਲਮਾਂ ਉਹੀ ਚੀਜ਼ ਲਿਖਣਗੀਆਂ ਜੋ ਅਸਲਿਤ ਹੋਏਗੀ ਜੋ ਟਰੁੱਥ ਦੇ ਨੇੜੇ ਹੋਏਗਾ ਜੋ ਰੀਜ਼ਨੇਬਲ ਹੋਏਗਾ ਰੈਸ਼ਨਲ ਹੋਏਗਾ ਔਰ ਜਿਹੜੇ ਤੱਥਾਂ 'ਤੇ ਆਧਾਰਿਤ ਹੋਏਗਾ ਕੋਈ ਐਸੀ ਚੀਜ਼ ਲਿਖੀ ਨਹੀਂ ਜਾ ਸਕਦੀ ਜਿਹੜੀ ਤੱਥਾਂ ਤੋਂ ਪਰੇ ਹੋਵੇ ਅੱਜ ਹੀ ਮੈਂ ਇੱਕ ਆਰਟੀਕਲ ਲਿਖ ਕੇ ਆਇਆ ਜਿਸ ਆਰਟੀਕਲ ਦੇ ਵਿੱਚ ਮੈਂ ਇੱਕ ਸਵਾਲ ਕੀਤਾ ਕਿ ਅੱਜ ਉਸ ਵੇਲੇ 1920 ਦੇ ਵਿੱਚ ਗੁਰਦੁਆਰਿਆਂ ਦੀ ਆਜ਼ਾਦੀ ਦਾ ਸਵਾਲ ਸੀ ਉਸ 'ਤੇ ਐਜੀਟੇਸ਼ਨ ਚੱਲਿਆ ਅਕਾਲੀ ਦਲ ਹੋਂਦ ਵਿੱਚ ਆਇਆ ਅੱਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਆਜ਼ਾਦੀ ਦਾ ਸਵਾਲ ਆ ਉਸ ਤੋਂ ਜ਼ਿਆਦਾ ਸੀਰੀਅਸ ਮਸਲਾ ਔਰ ਇਹ ਕੁਸਚਨ ਮਾਰਕ ਨੂੰ ਸੋਲਵ ਨਹੀਂ ਕਰੇਗਾ ਕੋਈ ਤਾਂ ਉਹ ਇਤਿਹਾਸ ਦੇ ਕਟਹਿਰੇ ਦੇ ਵਿੱਚ ਬੜੀ ਬੁਰੀ ਤਰ੍ਹਾਂ ਖੜ੍ਹਾ ਹੋਏਗਾ ਔਰ ਉਸ ਨੂੰ ਕਦੇ ਵੀ ਸਿੱਖ ਪੰਥ ਮਾਫ਼ ਨਹੀਂ ਕਰੇਗਾ ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਿੱਖਾਂ ਦੀ ਆਸਥਾ ਦਾ ਸਵਾਲ ਹੈ ਸਿੱਖਾਂ ਦੇ ਫੇਥ ਦਾ ਸਵਾਲ ਆ ਲਿਵਿੰਗ ਗੁਰੂ ਹੈ ਕਾਰਪੋਰੇਟ ਗੁਰੂ ਹੈ ਫਰਮਾ ਰਹੇ ਜੱਟ ਢਿੱਲੋ ਮੈਂ ਸਵਾਲ ਤੁਹਾਨੂੰ ਕੀਤਾ ਸੀਗਾ ਨਵਜੋਤ ਸਿੰਘ ਸਿੱਧੂ ਦੇ ਦੋਹਰੇ ਅਟੈਕ ਦਾ ਅੰਜਾਮ ਕੋਈ ਹੈ ਜਾਂ ਸਿਰਫ ਬਿਆਨਬਾਜ਼ੀਆਂ ਤੱਕ ਸੀਮਤ ਦੇਖੋ ਇਹ ਤਾਂ ਉਹਦੀ ਅੰਤਰ ਆਤਮਾ ਦੱਸ ਸਕਦੀ ਹੈ ਕਿਸ ਮੋਟਿਵ ਤੋਂ ਕਿਸ ਮੋਟੀਵੇਸ਼ਨ ਦੇ ਵਿੱਚ ਉਹ ਗੱਲ ਕਰ ਰਿਹਾ ਇਹ ਤਾਂ ਮੈਂ ਇਸ ਕਿਸਮ ਦਾ ਔਲੀਆ ਨਹੀਂ ਕਿ ਮੈਂ ਉਹਦੀ ਤਸਵੀਰ ਦੇਖ ਕੇ ਦੱਸ ਦਿਆਂ ਵੀ ਉਹ ਆਪਣੀ ਅੰਤਰ ਆਤਮਾ ਦੇ ਪੋਲੀਟੀਕਲ ਸਮੇਂ ਤਾਂ ਹੈ ਨਾ ਤੁਹਾਨੂੰ ਡਾਕਟਰ ਢਿੱਲੋ ਪੋਲੀਟੀਕਲੀ ਦੇਖੋ ਪੋਲੀਟੀਕਲੀ ਤਾਂ ਡੈਫੀਨਿਟਲੀ ਹੀ ਇਜ਼ ਹਿਟਿੰਗ ਹਾਰਡ ਐਟ ਅਮਰਿੰਦਰ ਸਿੰਘ ਐਂਡ ਅਮਰਿੰਦਰ ਸਿੰਘ ਸੀਮਸ ਟੂ ਬੀ ਵਿਦਡਰਾਇੰਗ ਟੇਕਿੰਗ ਐਕਸ਼ਨ ਤੁਹਾਨੂੰ ਲੱਗਦਾ ਅਮਰਿੰਦਰ ਸਿੰਘ ਬੈਕ ਫੁੱਟ ਤੇ ਹੈ ਸਿੱਧੂ ਫਰੰਟ ਫੁੱਟ ਤੇ ਹੈ ਅਮਰਿੰਦਰ ਸਿੰਘ ਐਕਸ਼ਨ ਲੈਣ ਤੋਂ ਗਰੇਜ਼ ਕਰ ਰਿਹਾ ਇਹਦੇ ਕਈ ਕਾਰਨ ਹੋ ਸਕਦੇ ਆ ਕਿਉਂਕਿ ਹੋ ਸਕਦਾ ਅਮਰਿੰਦਰ ਸਿੰਘ ਦੀ ਅਤੇ ਬਾਦਲ ਦੀ ਬਹੁਤ ਜ਼ਿਆਦਾ ਦੋਸਤੀ ਹੋਵੇ ਉਹਨਾਂ ਦਾ ਕੋਈ ਅਨਰਿਟਨ ਐਗਰੀਮੈਂਟ ਹੋਵੇ ਆਪਾਂ ਇੱਕ ਦੂਜੇ ਨੂੰ ਬਚਾਉਣਾ ਜਦੋਂ ਆਪਾਂ ਇੱਕ ਦੂਜੇ ਤਾਕਤ ਦੇ ਵਿੱਚ ਆਵਾਂਗੇ ਜਾਂ ਸੈਂਟਰ ਦੀ ਸਰਕਾਰ ਦੋਨਾਂ ਦੀਆਂ ਤੜਾਵਾਂ ਉਹਨਾਂ ਦੇ ਹੱਥ ਵਿੱਚ ਹੋਣ ਬਿਕੋਜ਼ ਆਫ ਸਰਟਨ ਥਿੰਗਸ ਵਿਚ ਆਰ ਅਨਲਾਫੁਲ ਇਲੀਗਲ ਵਿਚ ਇਨ ਵਿੱਚ ਬੋਥ ਦੀ ਪੀਪਲ ਬੋਥ ਦਾ ਪਰਸਨਸ ਪ੍ਰਕਾਸ਼ ਸਿੰਘ ਬਾਦਲ ਹਿਮਸੈਲਫ ਐਂਡ ਹਿਸ ਫੈਮਿਲੀ ਐਂਡ ਸਰਦਾਰ ਅਮਰਿੰਦਰ ਸਿੰਘ ਐਂਡ ਹਿਸ ਫੈਮਿਲੀ ਪਰਦੇ ਪਿੱਛੇ ਕਹਾਣੀ ਕੁਝ ਹੋਰ ਹੈ ਐਬਸੋਲੂਟਲੀ ਅੱਗੇ ਕੁਝ ਹੋਰ ਹੈ ਕੋਈ ਕਹਾਣੀ ਨਹੀਂ ਇਹ ਸਾਰੀਆਂ ਮਨਘੜਤ ਗੱਲਾਂ ਨੇ ਕੋਈ ਇਦਾਂ ਦੀ ਕਹਾਣੀ ਨਹੀਂ ਜੇ ਇਦਾਂ ਦੀ ਕੋਈ ਕਹਾਣੀ ਹੁੰਦੀ ਨਾ ਰਣਜੀਤ ਸਿੰਘ ਕਮਿਸ਼ਨ ਬਣਾਉਂਦੇ ਨਾ ਵਿਧਾਨ ਸਭਾ 'ਚ ਬਹਿਸ ਕਰਾਉਂਦੇ ਅਤੇ ਨਾ ਕੈਪਟਨ ਅਮਰਿੰਦਰ ਸਿੰਘ ਇਹ ਥੋਕ ਕੇ ਬਿਆਨ ਦਿੰਦੇ ਵੀ ਬਾਦਲ ਨੇ ਇਹਦੇ ਵਿੱਚ ਬਚਣਾ ਨਹੀਂ ਕੈਪਟਨ ਅਮਰਿੰਦਰ ਸਿੰਘ ਦੇ ਤੁਸੀਂ ਪ੍ਰੈਸ ਸਟੇਟਮੈਂਟ ਪੜ੍ਹ ਲਓ ਕੈਪਟਨ ਅਮਰਿੰਦਰ ਸਿੰਘ ਦੀ ਮੁੱਖ ਮੰਤਰੀ ਸਾਹਿਬ ਦੀ ਤੁਸੀਂ ਇੰਟਰਵਿਊਜ਼ ਪੜ੍ਹ ਲਓ ਉਹਨਾਂ ਨੇ ਠੋਕ ਕੇ ਗੱਲ ਕਹੀ ਆ ਠੀਕ ਹੈ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕੋਈ ਵੇਟ ਕਰਨ ਨੂੰ ਤਿਆਰ ਨਹੀਂ ਸਰ ਕੋਈ ਵੇਟ ਕਰਨ ਨੂੰ ਤਿਆਰ ਨਹੀਂ ਪਰ ਠੋਕ ਕੇ ਸਾਰੇ ਕਹਿੰਦੇ ਪਿਆ ਕਿਸ ਤਰ੍ਹਾਂ ਕੋਈ ਕਿਵੇਂ ਦੋਗੇ ਤੁਸੀਂ ਮੇਰਾ ਸਵਾਲ ਹੈ ਮੈਂ ਕਹਿੰਦਾ ਬਿਆਨਬਾਜ਼ੀ ਨੂੰ ਠੋਕ ਕੇ ਕਰਨੇ ਪਊਗਾ ਐਕਸ਼ਨ ਹੋਊਗਾ ਐਕਸ਼ਨ ਇਸ ਗੱਲ ਦੀ ਤੁਹਾਨੂੰ ਅਸੀਂ ਗਾਰੰਟੀ ਕਰਦੇ ਆ ਪਰ ਦੇਖੋ ਗੱਲ ਇਹ ਹੈ ਐਕਸ਼ਨ ਨਾ ਆਪਾਂ ਇੱਥੇ ਬੈਠ ਕੇ ਲੈਣਾ ਤੇ ਨਾ ਹੀ ਜਿਹੜੇ ਸਟੇਟਮੈਂਟਾਂ ਦਿੰਦੇ ਆ ਉਹਨਾਂ ਨੇ ਦੇਣਾ ਐਕਸ਼ਨ ਲੈਣਾ ਕਾਨੂੰਨ ਦੇ ਤਰੀਕੇ ਦੇ ਨਾਲ ਜਿਹਦੇ ਚੋਂ ਨਿਕਲ ਨਾ ਸਕਣ ਇਸ ਤਰੀਕੇ ਦਾ ਐਕਸ਼ਨ ਲਿਤਾ ਜਾ ਰਿਹਾ ਡਾਕਟਰ ਲੋ ਜਸਤੇ ਸਿੰਘ ਨਿਊਸ ਸਿੱਧੂ ਕੋਲੇ ਲੋਕਲ ਬਾਡੀ ਮਹਿਕਮਾ ਨਿਊਸ ਸਿੱਧੂ ਨੂੰ ਪ੍ਰੈਸ ਕਾਨਫਰੰਸ ਕਰਨ ਦੀ ਕਿਉਂ ਲੋੜ ਪੈ ਰਹੀ ਹੈ ਦੇਖੋ ਜਿਵੇਂ ਇੱਥੇ ਸੁਖਦੇਵ ਜੀ ਕਹਿ ਰਹੇ ਕਿ ਵੀ ਹਾਂਜੀ ਕੈਪਟਨ ਸਾਹਿਬ ਠੂਕ ਕੇ ਕਹਿ ਰਹੇ ਕੈਪਟਨ ਸਾਹਿਬ ਨੇ ਜਦੋਂ ਵੱਡੇ ਆਪਣਾ ਸਾਬਕਾ ਸੀਐਮ ਦੇ ਜਦੋਂ ਇੰਟਰਵਿਊ ਆ ਗਈ ਉਸ ਤੋਂ ਬਾਅਦ ਰਿਐਕਸ਼ਨ ਦਿੱਤਾ ਇੰਨਾ ਮਤਲਬ ਸਟਰੋਂਗ ਕੈਪਟਨ ਸਾਹਿਬ ਨੇ ਉਸ ਤੋਂ ਪਹਿਲਾਂ ਇਹ ਨਹੀਂ ਕਿਹਾ ਕਦੇ ਵੀ ਕਿ ਵੀ ਹਾਂ ਬਾਦਲਾਂ ਨੂੰ ਠੋਕ ਦਾਂਗੇ ਇਹ ਕਰ ਦਾਂਗੇ ਠੀਕ ਹੈ ਨਾ ਅਤੇ ਪਹਿਲਾਂ ਤਾਂ ਇਹ ਮਤਲਬ ਪਹਿਲਾਂ ਤਾਂ ਸੀਬੀਆਈ ਨੂੰ ਦੇਣ ਦੀ ਲੋੜ ਕੀ ਸੀਗੀ ਪਹਿਲੇ ਸਟਾਂਸ 'ਤੇ ਤੁਸੀਂ 8 ਘੰਟੇ ਦੀ ਡਿਬੇਟ ਕਰਵਾਈ ਉੱਥੇ ਤੁਹਾਡੇ ਸਾਹਮਣੇ ਚਾਰ ਗੱਲਾਂ ਕਹੀਆਂ ਗਈਆਂ ਕਿ ਪਹਿਲੀ ਗੱਲ ਸੀਬੀਆਈ ਤੋਂ ਵਾਪਸ ਲਓ ਫਿਰ FIR ਦੇ ਵਿੱਚ ਰਾਮ ਰਹੀਮ ਦਾ ਨਾਮ ਪਾਓ FIR ਦੇ ਵਿੱਚ DGP ਦਾ ਨਾਮ ਪਾਓ ਅਤੇ ਸਾਬਕਾ CM ਡਿਪਟੀ CM ਦਾ ਨਾਮ ਪਾਓ ਤੁਸੀਂ ਉਹਨਾਂ 'ਚੋਂ ਸਿਰਫ ਇੱਕ ਗੱਲ ਮੰਨ ਲਈ ਆਪ ਹੀ ਕਸੂਰ ਕਰਕੇ ਆਪ ਹੀ ਵਾਪਸ ਲੈ ਲਿਆ ਆਪ ਹੀ CBI ਨੂੰ ਦੇ ਕੇ ਆਪ ਹੀ ਵਾਪਸ ਲੈ ਲਿਆ ਉਸ ਤੋਂ ਬਾਅਦ ਅਸਾਂ ਜਿਤਾ ਤਾ ਅਤੇ ਦੇਖੋ ਇਸ ਵੇਲੇ ਪੋਲੀਟਿਕਸ ਤਾਂ ਬਹੁਤ ਹੀ ਗੰਦੀ ਚੱਲ ਰਹੀ ਹੈ ਪੰਜਾਬ ਦੇ ਵਿੱਚ ਸਾਬਕਾ ਡਿਪਟੀ CM ਜਾ ਕੇ ਸੁਨੀਲ ਜਾਖੜ ਦੇ ਪਿੰਡ ਜਾ ਕੇ ਛਾਤੀ ਠੋਕ ਕੇ ਉੱਥੇ 150-200 ਬੰਦਾ ਇਕੱਠਾ ਕਰਕੇ ਵੀਡੀਓ ਰਿਲੀਜ਼ ਕਰਦੇ ਦੇਖੋ ਜੀ ਮੇਰਾ 150 ਤੁਹਾਡੀਆਂ ਨਜ਼ਰਾਂ 'ਚ ਹੋਊਗਾ ਨਾ ਚਲੋ 250 ਹੋਏਗਾ 250-300 ਹੋਏਗਾ ਹੋਰ ਕਿੰਨਾ ਚਲੋ ਠੀਕ ਹੈ ਨਹੀਂ ਇਹ ਆ ਗਿਆ ਇਹ ਰਿਪੋਰਟਡ ਹੈ ਇਹ ਰਿਪੋਰਟਡ ਹੈ ਤੁਸੀਂ ਹੋਰ ਵੀ ਲੋਕਾਂ ਨੂੰ ਦੇਖ ਲਓ 250-300 ਤੋਂ ਜ਼ਿਆਦਾ ਨਹੀਂ 500 ਹੋਏਗਾ ਹੋਰ ਦੱਸੋ 1000 ਹੋਊ ਮਤਲਬ ਉਹਦਾ ਕੀ ਮਤਲਬ ਸੀਗਾ ਉੱਥੇ ਬੰਦੇ ਇਕੱਠੇ ਕਰਕੇ ਕਿਉਂਕਿ ਸੁਨੀਲ ਜਾਖੜ ਨੇ ਵਿਧਾਨ ਸਭਾ 'ਚ ਇਹ ਗੱਲ ਕਹੀ
ਜਸਟਿਸ ਰਣਜੀਤ ਸਿੰਘ ਕਮਿਸ਼ਨ ਜਿਹੜਾ ਬਿਲਕੁਲ ਝੂਠਾ ਕਮਿਸ਼ਨ ਹੈ, ਫਿਰ ਦੂਜੀ ਵਾਰੀ ਕਹਿੰਦੇ ਆ ਕਿ ਉਹਦੇ ਉਸ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਤਾਂ ਸਾਡੇ ਖਿਲਾਫ ਕੁਝ ਲਿਖਿਆ ਹੀ ਨਹੀਂ ਹੈ। ਇਹ ਕੀ ਮਤਲਬ? ਤੀਜੀ ਗੱਲ ਇਹ ਵੀ ਕਹਿੰਦੇ ਆ ਕਿ ਸਾਨੂੰ ਬਹਿਸ ਦਾ ਮੌਕਾ ਨਹੀਂ ਦਿੱਤਾ। ਬਹਿਸ ਦਾ ਮੌਕਾ ਨਹੀਂ ਦਿੱਤਾ, ਹਾਲਾਂਕਿ ਸਪੀਕਰ ਸਾਹਿਬ ਨੇ ਕਿਹਾ ਰਾਤ ਦੇ 12 ਵਜੇ ਤੱਕ ਬੈਠਾ ਰਹੂੰਗਾ, ਤੁਸੀਂ ਕਰੋ ਤਾਂ ਸਹੀ ਬਹਿਸ। ਤੁਸੀਂ ਭੱਜੇ ਉੱਥੇ। ਨਰਿੰਦਰ ਸਿੰਘ ਆਖੜੇ, ਮੇਰਾ ਸਵਾਲ ਹੈ ਨਰਿੰਦਰ ਸਿੰਘ ਆਖੜੇ, ਮੇਰਾ ਸਵਾਲ ਹੈ, ਨਵਜੋਤ ਸਿੰਘ ਸਿੱਧੂ ਨੇ ਵੀ ਇਲਜ਼ਾਮ ਲਾਇਆ ਕਿ ਪਹਿਲਾਂ ਤੋਂ ਹੀ ਹਸਪਤਾਲ ਨੂੰ ਅਲਰਟ 'ਤੇ ਕੀਤਾ ਗਿਆ ਸੀਗਾ, ਡਾਕਟਰ ਨੂੰ ਛੱਤ ਟਪਾ ਕੇ ਉੱਥੇ ਲਿਆਂਦਾ ਗਿਆ ਕਿ ਗੋਲੀ ਤੇਰੇ ਨਾਲ ਵੱਜ ਜਾਵੇ, ਇਹ ਸਭ ਕੁਛ ਕਿੰਨੇ ਤੈਅ ਕਰਨਾ ਸੀ? ਇਕੱਲੀ ਪੁਲਿਸ ਨੇ ਹਸਪਤਾਲ ਨੂੰ ਅਲਰਟ ਕਰਨਾ ਸੀ ਜਾਂ ਉੱਥੇ ਦੇ ਪ੍ਰਸ਼ਾਸਨ ਨੇ ਕਿਸੇ ਦੇ ਹੁਕਮ ਤਾਂ ਆਏ ਹੋਣਗੇ? ਪਹਿਲਾਂ ਵੀ 3 ਦਿਨ ਪਹਿਲਾਂ ਮੈਂ ਕਿਹਾ ਸੀਗਾ ਕਿ ਇਹ ਫੁਟੇਜ ਦੇ ਬਾਰੇ ਡਿਸਕ੍ਰਿਪਸ਼ਨ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦਿੱਤਾ ਹੋਇਆ, ਤੇ ਮੈਂ ਜਦੋਂ ਪੜ੍ਹ ਰਿਹਾ ਸੀ ਮੈਨੂੰ ਇੱਕਦਮ ਪੜ੍ਹਦੇ ਕੁਛ ਲਾਈਨਾਂ ਪੜੀਆਂ ਮੈਂ ਕਿ ਚੌਂਕ ਦੇ ਉੱਪਰ ਪੁਲਿਸ ਅਟੈਕ ਕਰੀਏ ਤੇ ਅਚਾਨਕ ਏਦਾਂ ਨਹੀਂ ਲਿਖਿਆ ਹੋਇਆ, ਮੈਂ ਉਹਨੂੰ ਡਿਸਾਈਫਰ ਕੀਤਾ ਕਿ ਅਚਾਨਕ ਪੁਲਿਸ ਆਈ ਉੱਥੇ ਅਟੈਕ ਕਰ ਰਹੀ ਹੈ, ਅਚਾਨਕ ਪੁਲਿਸ ਵਾਪਸ ਚਲੀ ਗਈ ਐਂਡ ਗੋਲੀ ਚਲੀ, ਉਸ ਤੋਂ ਬਾਅਦ ਗੋਲੀ ਦੁਬਾਰਾ ਆ ਗਈ। ਇਹਦਾ ਜਵਾਬ ਦਿਓ, ਅਲਰਟ ਤੇ ਸੀ ਹਸਪਤਾਲ ਵਾਲੇ। ਮੇਰੀ ਇੱਕ ਬੇਨਤੀ ਸੁਣੋ, ਕਿ ਛੁੱਟੀਆਂ ਕੈਨਸਲ ਹੋਈਆਂ ਮੇਰੀਆਂ, ਕਹਿਣ ਨੂੰ ਜੋ ਮਰਜ਼ੀ ਕਹਿ ਲਓ, ਇਹਦਾ ਜਵਾਬ ਦਿਓ ਮੈਨੂੰ, ਇਹਦਾ ਜਵਾਬ ਦਿਓ, ਸਪੈਸਿਫਿਕ ਜਵਾਬ ਮੰਗਦਾ। ਪਹਿਲਾਂ ਸੁਣਤਾ ਲਓ ਮੇਰੀ ਗੱਲ, ਬੋਲੋ। ਮੈਂ ਉਸ ਦਾ ਜਵਾਬ ਵੀ ਦਊਂਗਾ, ਮੈਂ ਢਿੱਲੋਂ ਸਾਹਿਬ ਤੋਂ ਇੱਕ ਬੇਨਤੀ ਨਾਲ ਉਹਨਾਂ ਨੂੰ ਇੱਕ ਗੱਲ ਵੀ ਕਹਿਣੀ ਚਾਹੂੰਗਾ, ਜਿੱਥੋਂ ਤੱਕ ਕੋਟ ਉੱਪਰੇ ਗੋਲੀ ਚੱਲਣ ਦੀ ਘਟਨਾ, ਗੋਲੀ ਚੱਲੀ ਆ ਉੱਥੇ, ਇੱਕ ਸਿੰਘ ਇੰਜਰਡ ਹੋਇਆ ਉੱਥੇ, ਇਹਨੂੰ ਕੌਣ ਡਿਨਾਈ ਕਰਦਾ? ਕੋਈ ਡਿਨਾਈ ਕਰਦਾ ਹੀ ਨਹੀਂ। ਲੇਕਿਨ ਗੋਲੀ ਚੱਲੀ, ਗੋਲੀ ਦਾ ਆਰਡਰ ਉਦੋਂ ਦੇ ਮੌਜੂਦਾ SDM ਨੇ ਦਿੱਤਾ, ਪ੍ਰਸ਼ਾਸਨ ਨੇ ਲਿਆ, ਇਹ ਤਾਂ ਔਨ ਰਿਕਾਰਡ ਗੱਲ ਹੈ, ਇਹ ਸਾਨੂੰ ਕਾਹਨੂੰ ਵਾਰ ਵਾਰ ਪੁੱਛੀ ਜਾਂਦੇ ਹੋ? ਅਸੀਂ ਗੋਲੀ ਦਾ ਆਰਡਰ ਨਹੀਂ ਦਿੱਤਾ ਸਰਕਾਰ ਨੇ, ਉਦੋਂ ਮੌਜੂਦਾ ਜਿਹੜਾ ਪ੍ਰਸ਼ਾਸਨਿਕ ਤੌਰ ਤੇ SDM ਮੌਜੂਦ ਸੀ ਉੱਥੇ। ਤੁਸੀਂ ਇਹ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਤੌਰ ਤੇ ਜ਼ਿੰਮੇਵਾਰੀ ਨਾਲ ਗੱਲ ਕਹਿ ਰਹੇ ਹੋ? ਬਿਲਕੁਲ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਉਦੋਂ ਦੇ ਮੌਜੂਦਾ ਤੁਸੀਂ ਉਹਨਾਂ ਤੇ ਕਾਰਵਾਈ ਕੀਤੀ? ਨਹੀਂ ਨਹੀਂ, ਤੁਸੀਂ ਉਹਨਾਂ ਤੇ ਕਾਰਵਾਈ ਕੀਤੀ? ਨਰਿੰਦਰ ਸਿੰਘ ਆਖੜੀ, ਤੁਸੀਂ ਉਹਨਾਂ ਤੇ ਕਾਰਵਾਈ ਕੀਤੀ? ਮੇਰੀ ਇੱਕ ਗੱਲ ਸੁਣੋ, ਜੇ ਕਾਰਵਾਈ ਦੀ ਉਹ ਗੱਲ ਕਰਦੇ ਹੋ, ਜਿਹੜੇ ਸਿੱਖ ਸਮਾਜ ਜਾਂ ਸਿੱਖ ਲੋਕ ਬੈਠੇ ਸੀ, ਰੋਸ਼ ਚ ਬੈਠੇ ਸੀ, ਉਹਨਾਂ ਦੇ ਮਨ ਚ ਦਰਦ ਸੀ, ਦਰਦ ਤੁਹਾਡੇ ਸਾਡੇ ਚ ਵੀ ਹੋਊਗਾ। ਨਰਿੰਦਰ ਸਿੰਘ ਆਖੜੀ, ਤੁਸੀਂ ਗੱਲਾਂ ਗੋਲਮੋਲ ਕਰਦੇ ਪਏ, ਜ਼ਿਆਦਾ ਪ੍ਰਸ਼ਾਸਨ ਤੁਹਾਡੇ ਕੰਟਰੋਲ ਤੋਂ ਬਾਹਰ ਸੀਗਾ, ਤੁਸੀਂ ਕਹਿ ਰਹੇ ਹੋ ਪ੍ਰਸ਼ਾਸਨ ਨੇ ਹੁਕਮ ਦਿੱਤੇ, ਤੁਸੀਂ ਇਹ ਗੱਲ ਕਹਿ ਰਹੇ ਹੋ, ਮੈਂ ਨਹੀਂ ਕਹਿ ਰਿਹਾ ਨਰਿੰਦਰ ਸਿੰਘ ਆਖੜੀ, ਪ੍ਰਸ਼ਾਸਨ ਤੁਹਾਡੇ ਹੁਕਮ ਤੋਂ ਬਾਹਰ ਸੀ। ਜਿੱਥੇ ਲਾ ਐਂਡ ਆਰਡਰ ਦੀ ਪ੍ਰੋਬਲਮ ਕ੍ਰੀਏਟ ਹੋਊਗੀ, ਸਿੱਟ ਦਾ ਮੁਖੀ ਮੌਕੇ ਤੇ ਹਾਜ਼ਰ ਸੀ ਉੱਥੇ। ਤੁਸੀਂ ਕੀਤਾ ਕਿ ਸਾਲ ਭਰ ਉਸ ਤੋਂ ਬਾਅਦ ਕਿਹੜਾ ਬੰਦਾ ਗ੍ਰਿਫਤਾਰ ਕੀਤਾ? ਅਸੀਂ ਜੋ ਕਰਦੇ ਸੀ ਰੋਕੀ ਜਾਂਦੇ ਸੀ, ਕਾਂਗਰਸ ਵਾਲੇ ਕਹਿੰਦਾ ਅਕਾਲੀ ਦੇ ਭਰੋਸਾ ਨਹੀਂ ਦਿੰਦੇ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਤੁਹਾਨੂੰ ਵਿਰੋਧੀ ਪਾਰਟੀਆਂ ਰੋਕ ਰਹੀਆਂ ਸੀ, ਸਰਕਾਰ ਕੀ ਕਰ ਰਹੀ ਸੀ? ਤੁਸੀਂ ਤਾਂ ਵਿਰੋਧੀ ਪਾਰਟੀਆਂ ਸਰਕਾਰ ਜੋੜ ਕੇ ਬੇਨਤੀ ਹੈ, ਢਿੱਲੋਂ ਸਾਹਿਬ ਨੇ ਇੱਕ ਇਹਨਾਂ ਨੇ ਬਿਆਨ ਦਿੱਤਾ ਕਿ ਪਹਿਲਾਂ ਗੁਰਦੁਆਰਾ ਸਾਹਿਬ ਦੇ ਪ੍ਰਬੰਧਾਂ ਦਾ ਕਬਜ਼ੇ ਲੈਣ ਦੀ ਗੱਲ ਸੀ, ਉਹ ਅਕਾਲੀ ਦਲ ਨੇ ਲੜਾਈਆਂ ਲੜੀਆਂ, ਅੱਜ ਗੁਰੂ ਜਿਹੜਾ ਕਬਜ਼ੇ ਥੱਲੇ ਹੈ। ਮਾਫ਼ ਕਰਨਾ ਢਿੱਲੋਂ ਸਾਹਿਬ, ਗੁਰੂ ਕਬਜ਼ੇ ਚ ਨਹੀਂ ਕਿਸੇ, ਮੈਂ ਦੱਸ ਦਿੰਦਾ, ਕਿਸੇ ਚ ਐਡਾ ਵਿਅਕਤੀਗਤ ਬੰਦਾ ਨਹੀਂ ਜਿਹੜਾ ਗੁਰੂ ਨੂੰ ਕਬਜ਼ੇ ਚ ਕਰ ਲਿਆ। ਤੁਸੀਂ ਇਸ ਗੱਲ ਆਜ਼ਾਦ ਕਰਾਉਣ ਦੀ ਗੱਲ, ਕਲਾਮ ਹੈ ਮੇਰੀ ਸ਼੍ਰੀ ਅਕਾਲ ਤਖ਼ਤ ਜਿਹੜਾ ਹੈ ਕਿਹਦੇ ਸ਼੍ਰੀ ਅਕਾਲ ਤਖ਼ਤ? ਗੁਰੂ ਨਹੀਂ ਗਾ, ਸ਼੍ਰੀ ਅਕਾਲ ਤਖ਼ਤ ਤੇ ਹਰਿਮੰਦਰ ਸਾਹਿਬ ਮੀਰੀ ਪੀਰੀ ਦਾ ਸਿੰਬਲ ਆ, ਦੋ ਉੱਥੇ ਝੰਡੇ ਲੱਗੇ ਹੋਏ ਆ, ਇੱਕ ਮੀਰੀ ਦਾ ਪ੍ਰਤੀਕ ਆ, ਇੱਕ ਪੀਰੀ ਦਾ ਪ੍ਰਤੀਕ ਆ, ਉਹ ਕਿਹਦੇ ਕਬਜ਼ੇ ਦੇ ਵਿੱਚ ਆ? ਉਹ ਨਿਸ਼ਾਨ ਸਾਹਿਬ ਕਹਿ ਲਓ, ਉਹ ਕਿਹਦੇ ਕਬਜ਼ੇ 'ਚ ਆ ਅਕੜੀ ਸਾਹਿਬ? ਉਸ ਤੁਸੀਂ ਸ਼੍ਰੀ ਅਕਾਲ ਤਖ਼ਤ ਦੀ ਜਿਹੜੀ ਮਰਿਆਦਾ ਹੈ ਉਸ ਨੂੰ ਵੀ ਬਹੁਤ ਬੁਰੀ ਤਰ੍ਹਾਂ ਇੰਜਰ ਕੀਤਾ, ਹਰਟ ਕੀਤਾ, ਔਰ ਉਸ ਨੂੰ ਮੈਂ ਅਗਲਾ ਸ਼ਬਦ ਕਹਿਣਾ ਨਹੀਂ ਚਾਹੁੰਦਾ ਕਿ ਕਿਸ ਤਰੀਕੇ ਦੇ ਨਾਲ ਉਸ ਨੂੰ ਬਲਿਟਲ ਕੀਤਾ ਤੁਸੀਂ। ਨਹੀਂ, ਤੁਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ
ਕਿਸ ਬੰਦੇ ਨੇ ਡਿਸੀਜਨ ਲੈਣੇ ਆ? ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਲੈਣੇ ਆ। ਜਥੇਦਾਰ ਤੁਹਾਡਾ ਕੈਪਟਿਵ ਜਥੇਦਾਰ, ਤੁਸੀਂ ਕਹਿ ਰਹੇ ਹੋ ਗੁਰੂ ਗ੍ਰੰਥ ਜਥੇਦਾਰ ਆਜ਼ਾਦ ਹੈ ਹੀ ਨਹੀਂ। ਢਿੱਲੋਂ ਸਾਹਿਬ ਗੁਰੂ ਜਥੇਦਾਰ ਗੁਲਾਮ ਆ ਤੁਹਾਡਾ, ਗੁਰੂ ਗ੍ਰੰਥ ਜਥੇਦਾਰ ਗੁਲਾਮ ਆ। ਨਹੀਂ ਗੁਰੂ ਗ੍ਰੰਥ ਮੈਂ ਇਹ ਕਹਿਣਾ, ਤੁਸੀਂ ਗੁਰੂ ਗ੍ਰੰਥ ਦੀ ਗੱਲ ਕੀਤੀ, ਮੈਂ ਜ਼ਿੰਮੇਵਾਰੀ ਨਾਲ ਤੁਸੀਂ ਇਸ ਗੱਲ ਨੂੰ ਜਸਟੀਫਾਈ ਕਰ ਦੋ ਨਾ, ਜਿਹੜਾ ਉਹਨਾਂ ਨੇ ਇਲਜ਼ਾਮ ਲਾਇਆ ਤੁਹਾਡੇ ਤੇ। ਮੈਂ ਤੁਸੀਂ ਸਾਹਿਬ ਗੁਰੂ ਗ੍ਰੰਥ ਦੀ, ਨਹੀਂ ਜਥੇਦਾਰ ਤਾਂ ਗੁਲਾਮ ਨੂੰ ਮੰਨਦਾ ਗੁਲਾਮ। ਢਿੱਲੋਂ ਨਾਲ ਸਵਾਲ ਦਾ ਜਵਾਬ ਦਿਓ ਤੁਸੀਂ, ਜਥੇਦਾਰ ਅਥਾਰਟੀ ਕਿਸ ਤੋਂ ਡਰਾਈਵ ਕਰਦਾ? ਮੈਨੂੰ ਜਥੇਦਾਰ ਦੀ ਗੱਲ ਨਹੀਂ ਜੀ, ਗੁਰੂ ਗੁਲਾਮ ਦੀ ਤੁਸੀਂ ਗੱਲ ਕੀਤੀ, ਮੈਂ ਤਾਂ ਉਹ ਦੋਵੇਂ ਹੱਥ ਜੋੜ ਕੇ ਤੁਹਾਡੇ ਪੁੱਛਣਾ ਚਾਹੁੰਦਾ, ਗੁਰੂ ਗੁਲਾਮ ਕਿੱਥੇ ਉਹ ਦੱਸ ਦਿਓ ਸਾਨੂੰ। ਗੁਰੂ ਦੇ ਬਿਹਾਫ ਤੇ ਤੁਸੀਂ ਸਭ ਵੈਰੀ ਬੈਡ ਸੁਣੋ, ਤੁਹਾਡੇ ਕੋਲ ਤੁਸੀਂ ਸਭ ਸੁਣ ਰਹੇ ਹੋ, ਤੁਸੀਂ ਫੈਸਲਾ ਕਰਨਾ, ਤੁਸੀਂ ਫੈਸਲਾ ਕਰਨਾ ਕਿ ਧਰਮ ਦੇ ਨਾਂ ਤੇ ਕਿਹੜੀ ਸਿਆਸਤ ਕੀਤੀ ਜਾ ਰਹੀ ਹੈ, ਵੰਡੀਆਂ ਪਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਜਾ ਰਹੀ, ਤੁਸੀਂ ਸਮਝਣਾ ਹੈਗਾ। ਇੱਕ ਛੋਟਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆਵਾਂਗੇ, ਇਹ ਚਰਚਾ ਲਗਾਤਾਰ ਜਾਰੀ, ਆਖਰੀ ਹਿੱਸੇ ਵਿੱਚ ਅਸੀਂ ਆਵਾਂਗੇ। ਬੇਅਦਬੀ ਅਤੇ ਗੋਲੀਕਾਂਡ ਤੇ ਨਵਜੋਤ ਸਿੰਘ ਸਿੱਧੂ ਦੇ ਡਬਲ ਅਟੈਕ ਦਾ ਅੰਜਾਮ ਕੀ ਹੈ? ਡਾਕਟਰ ਢਿੱਲੋਂ ਤੁਹਾਡੇ ਤੇ ਇਲਜ਼ਾਮ ਲਾ ਰਹੇ ਹੋ ਤਾਂ ਜਵਾਬ ਦਿਓ ਪਹਿਲਾਂ। ਮੈਂ ਜਵਾਬ ਦਿੰਦਾ, ਗੁਰੂ ਦੀ ਰਹਿਤ ਮਰਿਆਦਾ ਅੱਜ ਕਿਹਦੇ ਕੰਟਰੋਲ ਦੇ ਵਿੱਚ ਆ? ਆਕੜੀ ਸਾਹਿਬ ਨੂੰ ਮੈਂ ਸਮਝਾਉਣਾ ਚਾਹੁੰਦਾ ਕਿ ਰਹਿਤ ਮਰਿਆਦਾ ਨੂੰ ਕੰਟਰੋਲ ਕਰਨ ਵਾਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਗੁਰੂ ਨਹੀਂ ਗਿਆ ਜੀ, ਸੁਣ ਇੱਕ ਇੱਕ ਕਰਕੇ ਗੱਲ ਕਰ। ਅਰੇ ਕੋਈ ਗੱਲ ਨੂੰ ਸਮਝਣ ਦੀ ਵੀ ਕੋਸ਼ਿਸ਼ ਕਰੋ। ਗੁਰੂ ਦੀ ਰਹਿਤ ਮਰਿਆਦਾ ਗੁਰੂ ਦੀ ਆ, ਕੰਟਰੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਕੋਈ ਸ਼ੱਕ ਨਹੀਂ ਇਹਦੇ, ਸੁਣ ਲਓ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਹਦੇ ਅਧੀਨ ਆ? ਪ੍ਰਕਾਸ਼ ਸਿੰਘ ਬਾਦਲ ਦੇ ਅਧੀਨ। ਔਰ ਉਹ ਲਿਫਾਫਿਆਂ ਦੇ ਵਿੱਚੋਂ ਜਥੇਦਾਰ ਕੱਢਦਾ, ਤੋ ਇਸ ਕਰਕੇ ਅੱਜ ਜ਼ਰੂਰਤ ਹੈ ਕਿ ਉਸ ਕੰਟਰੋਲ ਤੋਂ ਅਸੀਂ ਆਪਣੀ ਰਹਿਤ ਮਰਿਆਦਾ ਆਜ਼ਾਦ ਕਰਾਈਏ, ਆਪਣੇ ਅਕਾਲ ਤਖਤ ਨੂੰ ਆਜ਼ਾਦ ਕਰਾਈਏ, ਔਰ ਉਹ ਰਹਿਤ ਮਰਿਆਦਾ ਜਿਹੜੀ ਗੁਰੂ ਦੀ ਆ ਅੱਗਾਂ ਲਾ ਕੇ ਆਜ਼ਾਦ ਨਹੀਂ ਹੋਣਾ ਜੀ। ਮੈਂ ਅੱਗਾਂ ਕੌਣ ਲਾਉਣ ਵਾਲਾ? ਅੱਗਾਂ ਲਾ ਕੇ ਅੱਗਾਂ ਲਾਉਣ ਵਾਲੀ ਪੁਸਤਕ ਬਣਾਈ ਕਰਕੇ ਸੁਣ ਲਓ, ਕਦੇ ਸਿੱਖ ਸੰਸਥਾਵਾਂ ਆਜ਼ਾਦ ਨਹੀਂ ਹੋਣ ਗੱਲ ਨੂੰ ਤੁਸੀਂ ਦੂਜੇ ਪਾਸੇ ਲੈ ਗਏ, ਗੱਲ ਨੂੰ ਦੂਜੇ ਪਾਸੇ ਲੈ ਗਏ। ਮੈਂ ਤੁਹਾਨੂੰ ਸਵਾਲ ਕਰਦਾ, ਰਹਿਤ ਮਰਿਆਦਾ ਕਿਹਦੀ ਆ? ਗੁਰੂ ਦੀ ਆ, ਗੁਰੂ ਦੀ ਆ ਜੀ, ਗੁਰੂ ਗ੍ਰੰਥ ਦੀ ਆ, ਰਾਈਟ? ਤੁਸੀਂ ਸ਼ਬਦ ਫੜਕਿਆ ਨਾ ਜੀ, ਤੁਸੀਂ ਕਹਿ ਗਏ ਗੁਰੂ ਗੁਲਾਮ ਹੈ, ਮੈਂ ਤਾਂ ਉੱਥੇ ਗੱਲ ਕਰਦਾ, ਸਿੱਖ ਸਿਧਾਂਤਾਂ ਦੀ ਗੱਲ ਨਹੀਂ ਕੀਤੀ, ਆਜ਼ਾਦ ਅਕਾਲ ਤਖਤ ਸਾਹਿਬ ਦੀ ਮੈਂ ਗੱਲ ਕੀਤੀ, ਮੈਂ ਰਹਿਤ ਮਰਿਆਦਾ ਦੀ ਗੱਲ ਨਹੀਂ ਕਰਦਾ, ਆਜ਼ਾਦੀ ਦੀ ਗੱਲ ਕੀਤੀ, ਤੁਸੀਂ ਕਹਿ ਗਏ ਗੁਰੂ ਗੁਲਾਮ ਹੈ, ਮੈਂ ਆਜ਼ਾਦੀ ਦੀ ਗੱਲ ਕੀਤੀ, ਇੱਕ ਮਿੰਟ ਮੈਂ ਆਜ਼ਾਦੀ ਦੀ ਗੱਲ ਕੀਤੀ, ਇੱਕ ਮਿੰਟ ਢਿੱਲੋ, ਅੱਜ ਵੀ ਇਹ ਉਹ ਚਰਚਾ ਜਿਹੜੀ ਕਦੇ ਮੁੱਕਣ ਵਾਲੀ ਨਹੀਂ ਹੈਗੀ। ਨਰਦੇ ਸਿੰਘ ਆਕੜੀ, ਨਰਦੇ ਸਿੰਘ ਆਕੜੀ, ਸ਼੍ਰੋਮਣੀ ਅਕਾਲੀ ਦਲ ਨੂੰ ਕੀ ਲੱਗਦਾ ਹੈ ਕਿ ਮੌਜੂਦਾ ਸਰਕਾਰ ਜਾਂ ਹੋਰ ਜਿਹੜੀਆਂ ਪੰਥਕ ਧਿਰਾਂ ਹੈਗੀਆਂ ਜਿਹਨਾਂ ਜਿਹੜੀਆਂ ਤੁਹਾਡੇ ਵਿਰੁੱਧ ਆਵਾਜ਼ ਬੁਲੰਦ ਕਰ ਰਹੀਆਂ ਹੈਗੀਆਂ, ਕੀ ਉਹ ਸਾਰੀਆਂ ਰਲ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ, ਜਾਂ ਅਕਾਲੀ ਦਲ ਸਿਰਫ ਇੱਕ ਇਲਜ਼ਾਮ ਲੈ ਕੇ ਇਸ ਇਲਜ਼ਾਮਾਂ ਦੀ ਕਚਹਿਰੀ 'ਚੋਂ ਬਰੀ ਹੋਣ ਦੀ ਕੋਸ਼ਿਸ਼ ਵਿੱਚ ਲੱਗਿਆ ਹੋਇਆ? KP ਜੀ, ਬਿਲਕੁਲ ਇਲਜ਼ਾਮ ਤਰਾਸੀ 'ਚ ਅਸੀਂ ਜਾਂਦੇ ਨੀਗੇ, ਸਪਸ਼ਟ ਸਾਹਮਣੇ ਜੋ ਤੁਸੀਂ ਦੇਖ ਰਹੇ ਹੋ ਕਿਵੇਂ ਪੁਲਿਸ 'ਤੇ ਹਮਲਾਵਰ ਸਿੱਖ ਹੋ ਰਹੇ ਆ, ਇਹ ਸਿੱਖਾਂ ਦੀ ਆਈਡੈਂਟੀ ਹੈ, ਸਿੱਖ ਕਲਚਰ ਆ ਸਾਡਾ ਇਹ, ਅਤੇ ਉਹਨਾਂ ਨੂੰ ਪ੍ਰਵੋਕ ਕੌਣ ਕਰ ਰਿਹਾ? ਸਰਕਾਰ ਕਰ ਰਹੀ ਹੈ, ਨਵਜੋਤ ਸਿੱਧੂ ਕਰ ਰਿਹਾ, ਆਕੜੀ ਨਰਦੇ ਸਿੰਘ ਆਕੜੀ, ਸੁਸ਼ੀਲ ਰਾਣਾ ਕਰ ਰਿਹਾ, ਸੁਸ਼ੀਲ ਫੋਟੋ ਚੰਗੀ ਤਰ੍ਹਾਂ ਜਗਤ ਸਿੰਘ ਕਰ ਰਿਹਾ, ਨਹੀਂ ਸੁਨੀਲ ਜੱਖਾ ਕਰ ਰਿਹਾ, ਇਹ ਜਵਾਬ ਦੇਣਾ ਬੜਾ ਔਖਾ ਹੋ ਜਾਊਗਾ ਤੁਹਾਨੂੰ, ਇਹਨਾਂ ਲੋਕਾਂ ਨੂੰ ਪ੍ਰਵੋਕ ਕਰ ਰਿਹਾ, ਸਾਹਮਣੇ ਚੀਜ਼ਾਂ ਦੇਖ ਕੇ ਤੁਸੀਂ ਉਹਨਾਂ ਜੋ ਟਰਾਈ ਕਰਦੇ ਪਏ ਹੋ, ਕੁਝ ਹੋਇਆ ਸੀ ਦੁਬਾਰਾ ਪੰਜਾਬ ਤੋਂ ਦਿਨ ਨਾ ਆਉਣ, ਅਸੀਂ ਤਾਂ ਇਹ ਕੰਮ ਨਾ ਕਰਾਂਗੇ। ਇੱਕ ਮਿੰਟ ਮੈਨੂੰ ਨਰਦੇ ਸਿੰਘ ਆਕੜੀ, ਇੱਕ ਸਵਾਲ ਦਾ ਜਵਾਬ ਦਿਓ ਤੁਸੀਂ, ਤੁਹਾਡੀ ਜਿਹੜੀ ਤੁਹਾਡੀ ਸਿੱਖੀ ਹੈ ਜਿਹੜੀ, ਤੁਹਾਡੀ ਸਿੱਖੀ ਹੈ ਜਿਹੜੀ, ਤੁਹਾਡੀ ਆਤਮਾ ਹੈ, ਉਹ ਕੀ ਕਹਿੰਦੀ ਹੈ? ਮੈਨੂੰ ਉਹਦਾ ਜਵਾਬ ਦਿਓ ਤੁਸੀਂ, ਸ਼੍ਰੋਮਣੀ ਅਕਾਲੀ ਦਲ ਨੂੰ ਛੱਡੋ ਤੁਸੀਂ, ਮੈਂ ਕਾਂਗਰਸ ਨੂੰ ਛੱਡੋ, ਆਮ ਆਦਮੀ ਪਾਰਟੀ ਛੱਡੋ, ਐ ਜੇ ਸਿੱਖ, ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ ਜਿਹੜਾ ਵੀ ਪੋਲੀਟੀਕਲ ਬੰਦਾ ਕੋਈ ਰਾਜਨੀਤੀ ਕਰਦਾ, ਉਹ ਤੋਂ ਘਟਿਆ ਇਨਸਾਨ ਕੋਈ ਹੋ ਨਹੀਂ ਸਕਦਾ। ਚਲੋ ਐਜ਼ ਅ ਸਿੱਖ ਮੈਨੂੰ ਇਸ ਸਵਾਲ ਦਾ ਜਵਾਬ ਦੇ ਦਿਓ, ਐਜ਼ ਅ ਸਿੱਖ ਉੱਥੇ ਸ਼ਾਂਤਮਈ ਧਰਨਾ ਦਿੱਤਾ ਜਾ ਰਿਹਾ ਸੀ ਕਿ ਨਹੀਂ ਦਿੱਤਾ? ਜਿਹੜਾ ਉੱਥੇ ਧਰਨਾ ਜੋ ਮੈਂ ਕੁਝ ਦੇਖਿਆ, ਮੈਂ ਆਪ ਹਾਜ਼ਰ ਨਹੀਂ ਸੀ, ਐਜ਼ ਅ ਸਿੱਖ ਮੈਂ ਕਹਿੰਦਾ ਦੋਨੇ ਧਿਰਾਂ ਵੱਲੋਂ ਪ੍ਰਵੋਕ ਹੋਇਆ, ਦੋਨੇ ਧਿਰਾਂ ਵੱਲੋਂ ਅਗਰੈਸਿਵ ਹੋਇਆ, ਦੋਨੇ ਧਿਰਾਂ ਵੱਲੋਂ ਕੜੱਤਣ ਪੈਦਾ ਹੋਈ ਹੈ। ਤੁਹਾਡਾ ਕਸੂਰ ਕੋਈ ਨਹੀਂ, ਤੁਹਾਡਾ ਕਸੂਰ ਕੋਈ ਨਹੀਂ, ਦੇਖੋ ਤੁਹਾਡਾ ਕਸੂਰ ਹੈ ਹੀ ਨਹੀਂ, ਬਿਲਕੁਲ ਕਸੂਰ ਨਹੀਂ, ਸਦੇਵ ਸਿਰੋਪੜ ਇਹਨਾਂ ਦਾ ਕਸੂਰ ਕੋਈ ਨਹੀਂ, ਤੁਸੀਂ ਬਿਨਾਂ ਵਜ੍ਹਾ ਤੋਂ ਇਹਨਾਂ ਤੇ ਇਲਜ਼ਾਮ ਲਗਾ ਰਹੇ ਹੋ, ਇਹਨਾਂ ਦਾ ਕਸੂਰ ਹੀ ਕੋਈ ਨਹੀਂ। ਦੇਖੋ ਜੀ, ਇਹ ਆਕੜੀ ਸਾਹਿਬ ਖੁਦ ਕਹਿ ਗਏ, ਕਹਿੰਦੇ 78 ਚ ਵੀ ਇਹੀ ਕੁਛ ਹੋਇਆ, ਬਿਲਕੁਲ ਇਹ ਠੀਕ ਕਹਿ ਗਏ, 78 ਦੇ ਵਿੱਚ ਵੀ 18 ਸਿੰਘ ਸ਼ਹੀਦ ਹੋਏ ਸੀ, ਉਦੋਂ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਔਰ ਜਦੋਂ ਤੁਸੀਂ ਕਰਵਾਇਆ ਤੁਸੀਂ ਮੁੱਖ ਮੰਤਰੀ ਸੀ, ਅੱਗ ਤੁਸੀਂ ਲਾਓ ਔਰ ਤੁਸੀਂ ਦੋਸ਼ ਦੂਜਿਆਂ ਦੇ ਲਾਓ, ਔਰ ਅੱਜ ਉਹੀ ਹਾਲਾਤ ਹੈ, ਅਸੀਂ ਇਸ ਗੱਲ ਕਰਕੇ ਇਹ ਸਿਰਫ ਹੁਣ ਰਾਜਨੀਤੀ ਕਰ ਰਹੇ ਨੇ, ਇਹ ਕਹਿ ਕੇ ਰਾਜਨੀਤੀ ਤੁਸੀਂ ਵੀ ਕਰ ਰਹੇ ਹੋ, ਸਦੇ ਸਿਰ ਉੱਪਰ ਬਿਲਕੁਲ ਨਹੀਂ ਕਰ ਰਹੇ, ਬਿਲਕੁਲ ਨਹੀਂ ਕਰ ਰਹੇ, ਜਾ ਰਹੇ ਹੋ ਬਰਗਾੜੀ ਬਾਹਰ ਜਾ ਕੇ, ਤੁਸੀਂ ਰਾਜਨੀਤੀ ਕਰ ਰਹੇ ਹੋ, ਤੁਸੀਂ ਵੀ ਕਰ ਰਹੇ ਹੋ, ਸਾਰੇ ਰਾਜਨੀਤੀ ਕਰ ਰਹੇ ਹੋ, ਲੋਕ
सारे ही सियासत करते पे बिल्कुल 110% गल है कि एक्शन जिहड़ा लै सकदी है वह मौजूदा सरकार लै सकदी है जिवें पहला अकाली दल लै सकदा सी इस वेले सिर्फ ये वीडियो फुटेज रिलीज करके आई डू नॉट एप्रीशिएट इट आई कंडेम इट कि भी ये लोगों को भड़का रही है वीडियो ठीक है ना लोगों को रवा रही है लोग बहुत दुखी ने जे तुसी लोगों को वाकई च इंसाफ दवाना है तो उस एफ आई आर सबका सीएम का नाम पाओ राम रहीम का पाओ डी आई उसका डी जी पी का पाओ जे तुसी वाकई च लोगों को इंसाफ दवाना चाहते हो एंड ये कांड होया है ठीक है मैनू पता है कि किवें एक बच्चा उत्थे लंगर वरता रहा सीगा ठीक है उन्होंने जो गोली लगी वो अंतड़ियां निकल गई प्यो के सामने वो अपनी पग उतार के उन्होंने लपेट के लैके गया तो उत्थे मर गया बेचारा वो शहीद हो गया बलदेव सिंह इंस्पेक्टर पंजाब पुलिस का उत्थे सी ओ तो इनक्वायर कर लो हालात की बने बैबल पर के सर तुसी इंक्वायरी तुसी आप तक नहीं इंक्वायरी तुसी कहते हो तुसी नहीं पर साहब अपने चैनल पर डाटा तुसी तो पता है तुसी जानते हो सर एक मिनट आप ये करो जो रोज रोज और तुम बयान नहीं आ रहे हो तुसी यही बयान जसवीर सिंह सिंह को सामने दे दे ना क्यों नहीं लंदे उस वेले दी डॉक्टर वाला बंदा तो उठी सी ना जिने गोली चलाई पुलिस वाले ने वो भी उठी सी गोली बंदा मार रहा मैं आइडेंटिफिकेशन ना नहीं हो सकता मेरी गल सुनो ना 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 सौ सौ पुलिस वाला खड़ा होवे उन्होंने एक बंदा थोड़े गोली चलाई शर्त ला लो तुम नहीं बचा सकते सिद्धू ने कहा पंथप्रीत सिंह घड़ीसा गया जवाब दे सकते हो तुम ये मेरे नोटिस च नहीं है हां तोडे नोट च है नहीं कोई चक्कर ते ही है मैं देख लो मेरा सवाल आखिरी सवाल तनु डाटे ने तो कर रहे हैं कमीशन ते एक मिनट एक गल है पंथप्रीत ते संत रणजीत सिंह ਢੱਡਣੀ ਵਾਲੇ ਦੀ ਗੱਲ ਆਈ ਸੀ ਉਹਦੇ ਤੁਸੀਂ ਗੱਲ ਸੁਣੋ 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 ਐਵੇਂ ਗੱਲ ਨੂੰ ਘਮਾਓ ਕਿ ਅਸੀਂ ਐ ਨਹੀਂ ਉੱਠ ਸਕਦੇ ਤੁਸੀਂ ਸਾਨੂੰ ਆਪਣੀਆਂ ਗੱਡੀਆਂ 'ਚ ਬਿਠਾ ਕੇ ਲੈ ਜਾਓ ਜਦੋਂ ਗੱਡੀਆਂ 'ਚ ਬਿਠਾਉਣ ਲੱਗੀ ਪੁਲਿਸ ਉੱਥੇ ਆ ਝਗੜਾ ਹੋ ਗਿਆ ਨਾ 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 ਇਹ ਨਹੀਂ ਕਰਕੇ ਇਹ ਬਿਲਕੁਲ ਗਲਤ ਗੱਲ ਹੈ ਮੈਂ ਦੱਸਦਾ ਉਹ ਇੱਕ ਵਾਰੀ ਪੁਲਿਸ ਮੰਨ ਗਈ ਸੀਗੀ ਕਿ ਅਸੀਂ ਤੁਹਾਡੀ ਗ੍ਰਿਫਤਾਰੀਆਂ ਪਾ ਰਹੇ ਹਾਂ ਉਸ ਤੋਂ ਬਾਅਦ ਫੋਨ ਆਇਆ ਉੱਪਰੋਂ ਕਿ ਨਹੀਂ ਅਸੀਂ ਗ੍ਰਿਫਤਾਰੀ ਨਹੀਂ ਪਾਣੀ ਇਹ ਹੋਇਆ ਡਾਟੇ ਲੋ ਆਖਰੀ ਕਮੈਂਟ ਪੜ੍ਹ ਦਿਓ ਡਾਟੇ ਇੱਕ ਮਿੰਟ ਡਾਟੇ ਤੁਸੀਂ ਪੜ੍ਹ ਲਓ ਕਮਿਸ਼ਨ ਤੇ ਐਸਆਈਟੀ ਤੋਂ ਮਾਮਲਾ ਅੱਗੇ ਕਦੋਂ ਤੁਰੇਗਾ ਆਖਰੀ ਸਵਾਲ ਫਟਾਫਟ ਇੱਕ ਮਿੰਟ ਪਲੀਜ਼ ਦੇਖੋ ਮੈਨੂੰ ਬੜੀ ਮਾਇੂਸੀ ਹੋਈ ਜਿਹੜੇ ਜੋ ਅਸੈਂਬਲੀ ਦੀ ਫਲੋਰ ਦੇ ਉੱਤੇ ਹੋਇਆ ਬਹੁਤ ਹੀ ਮਾਇੂਸੀ ਹੋਈ ਭਾਸ਼ਣ ਹੋਏ ਕਿਸੇ ਨੇ ਇਹ ਹੀ ਨਹੀਂ ਦੱਸ ਸਕਿਆ ਵੀ ਗੁਰੂ ਗ੍ਰੰਥ ਚੀਜ਼ ਕੀ ਹੈ ਕਿਸ ਤਰੀਕੇ ਦੇ ਨਾਲ ਤੁਸੀਂ ਇਸ ਗ੍ਰੰਥ ਨੂੰ ਕੰਪੇਅਰ ਕਰ ਸਕਦੇ ਹੋ ਦੂਸਰੀਆਂ ਸਕ੍ਰਿਪਚਰ ਦੇ ਨਾਲ ਨੰਬਰ ਇੱਕ ਨੰਬਰ ਦੋ ਦੇ ਉੱਤੇ ਜਿਹੜਾ ਅਮਰਿੰਦਰ ਸਿੰਘ ਦਾ ਅਖੀਰ ਦੇ ਵਿੱਚ ਕੰਕਲੂਡਿੰਗ ਭਾਸ਼ਣ ਸੀਗਾ ਉਹ ਬੜਾ ਡਿਸਅਪਾਇੰਟਿੰਗ ਸੀਗਾ ਉਹਨਾਂ ਨੇ ਇੱਕ ਵੀ ਲਫ਼ਜ਼ ਰਣਜੀਤ ਸਿੰਘ ਕਮਿਸ਼ਨ ਦੇ ਬਾਰੇ ਨਹੀਂ ਕਿਹਾ ਉਸ ਤਰ੍ਹਾਂ ਕਹਿੰਦੇ ਕਿ ਐਬਸਟ੍ਰੈਕਟ ਗੱਲ ਕਿ ਬਾਦਲ ਝੂਠਾ ਬਾਦਲ ਬੇਈਮਾਨ ਇਟ ਮੀਨਸ ਨਥਿੰਗ ਔਰ ਇਹਦੇ ਵਿੱਚੋਂ ਹੀ ਰਿਫਲੈਕਟ ਹੋ ਰਿਹਾ ਕਿ ਅਮਰਿੰਦਰ ਸਿੰਘ ਯਤਨਸ਼ੀਲ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਬਚਾਉਣ ਲਈ ਉਹਨਾਂ ਦਾ ਕੋਈ ਅਨਰਿਟਨ ਸਿੱਧੂ ਨੇ ਮੰਗੀ ਐਫ ਆਈ ਆਰ ਕੀ ਕਰੇਗੀ ਸਰਕਾਰ ਇਹ ਸਵਾਲ ਤੁਹਾਡੇ ਅੱਗੇ ਪਿਆ ਇਸ ਚਰਚਾ ਵਿੱਚ ਤੁਸੀਂ ਦੇਖ ਲਿਆ ਕੌਣ ਕਿੰਨਾ ਸੱਚ ਬੋਲਦਾ ਕੌਣ ਕਿੰਨਾ ਝੂਠ ਬੋਲ ਰਿਹਾ ਬਹੁਤ ਧੰਨਵਾਦ